Okay, so welcome to the 11th class. ये अपनी 11वीं क्लास है and good evening everyone. ਪਿਛਲੇ 10 ਕਲਾसेस ਵਿੱਚ ਅਸੀਂ AI ਦੇ ਕਾਫੀ ਡਿਫਰੈਂਟ ਐਸਪੈਕਟਸ ਨੂੰ ਦੇਖਿਆ। AI ਬਣਾਉਣੀ ਵੀ ਸਿੱਖੀ, AI ਦੀ ਕੋਡਿੰਗ ਉੱਪਰ ਵੀ ਕੁਝ ਸੈਸ਼ਨਸ ਆਪਾਂ ਕੰਡਕਟ ਕੀਤੇ। ਅੱਜ ਆਪਾਂ ਫਰਦਰ ਥੋੜਾ ਜਿਹਾ ਡੀਪਰ ਜਾਣੇ ਆ। ਮਸ਼ੀਨ ਲਰਨਿੰਗ, ਡੀਪ ਲਰਨਿੰਗ ਬਹੁਤ ਸਿਖਾਈ ਜਾਂਦੀ ਹੈ ਨਾ। ਲਾਈਕ ਮਸ਼ੀਨ ਲਰਨਿੰਗ ਕੀ ਹੈ, ਡੀਪ ਲਰਨਿੰਗ ਕਿੱਥੇ ਰਿਜ਼ਾਈਡ ਕਰਦੀ ਹੈ, AI ਕੀ ਹੈ, ਡੇਟਾ ਸਾਇੰਸ ਕੀ, ਇਹਨਾਂ 'ਚ ਡਿਫਰੈਂਸਸ ਕੀ ਨੇ, ਰਾਈਟ। ਅੱਜ ਆਪਾਂ ਥੋੜਾ ਜਿਹਾ ਇਹ ਦੇਖਦੇ ਹਾਂ। ਇਹ ਡਿਫਰੈਂਸ ਬੱਚਿਆਂ ਨੂੰ ਅਕਸਰ ਕਨਫਿਊਜ਼ ਕਰ ਦਿੰਦੇ ਨੇ, ਬੁੱਕਸ ਵਿੱਚ ਸਿਰਫ ਡੈਫੀਨੇਸ਼ਨਸ ਦਿੱਤੀਆਂ ਹੁੰਦੀਆਂ ਨੇ। ਅੱਜ ਆਪਾਂ ਥੋੜਾ ਪ੍ਰੈਕਟੀਕਲੀ ਦੇਖਾਂਗੇ ਕਿ ਰੀਅਲ ਐਗਜ਼ਾਮਪਲਸ ਨੂੰ ਦੇਖ ਕੇ ਕਿ ਇਹਨਾਂ 'ਚ ਡਿਫਰੈਂਸਸ ਕੀ ਨੇ। AI ਕਾਫੀ ਪੁਰਾਣੀ ਹੈ, ਅਸੀਂ 1960s ਤੋਂ ਪਹਿਲਾਂ ਤੋਂ ਵੀ AI ਬਣਾਦੇ ਰਹੇ ਹਾਂ, ਸਿੰਪਲਰ AI, ਜਿਹਨੂੰ ਮੈਂ ਕਾਫੀ ਕਲਾਸਾਂ ਵਿੱਚ ਰਿਸਟਿਕ ਜਾਂ ਰੂਲ ਬੇਸਡ ਕਹਿ ਦਿੰਦਾ ਸੀ। ਅੱਜ ਆਪਾਂ ਥੋੜਾ ਦੇਖਾਂਗੇ ਰੂਲ ਬੇਸਡ AI ਹੈ ਕੀ। ਉਸ ਤੋਂ ਬਾਅਦ ਅਸੀਂ ਮਾਡਰਨ ML ਬਣਾਈ, ਜਿਸ ਵਿੱਚ ਆਪਾਂ ਨਿਊਰਲ ਨੈਟਵਰਕਸ ਵਗੈਰਾ ਬਣਾਉਂਦੇ ਹਾਂ। ਉਹ ਵੀ ਨਿਊਰਲ ਨੈਟਵਰਕਸ ਵੀ ਮਾਡਰਨ ਡੀਪ ਲਰਨਿੰਗ ਦਾ ਹਿੱਸਾ ਨੇ। ਪਿਛਲੇ ਸਾਰੇ ਲੈਕਚਰ ਵਿੱਚ ਜੋ ਸਿੱਖਿਆ ਉਹ ਮਾਡਰਨ ਡੀਪ ਲਰਨਿੰਗ ਸਿੱਖੀ ਸੀ, ਕਿਉਂਕਿ ਜੋ ਅੱਜ ਕੱਲ੍ਹ ਦੇ ਟਾਈਮ ਵਿੱਚ ਸਭ ਤੋਂ ਵਧੀਆ AI ਆ, ਜਾਂ ਜਿਵੇਂ ਆਪਾਂ ਕਹਿ ਲਓ ਸਭ ਤੋਂ ਐਕੂਰੇਟ AI ਆ ਡੀਪ ਲਰਨਿੰਗ ਵਾਲੀ, ਆਪਾਂ ਉਹੀ ਸਿੱਖ ਰਹੇ ਸੀ। ਪੁਰਾਣੀ ਹਿਸਟਰੀ ਮੈਂ ਤੁਹਾਨੂੰ ਥੋੜਾ ਕੰਟੈਕਸਟ ਦੇਣਾ ਹੁੰਦਾ ਕਿ ਤੁਹਾਨੂੰ ਸਮਝ ਲੱਗੇ ਕਿ ਇਹ ਬਣੀਆਂ ਕਿਵੇਂ ਚੀਜ਼ਾਂ। ਪਰ ਆਪਾਂ ਬਹੁਤ ਪੁਰਾਣੀ AI ਨਹੀਂ ਸਿੱਖ ਰਹੇ, ਕਿਉਂਕਿ AI ਬਹੁਤ ਜ਼ਿਆਦਾ ਬਦਲਦੀ ਰਹਿੰਦੀ ਹੈ, ਹਰ ਸਾਲ ਇੰਨਾ ਚੇਂਜ ਹੋ ਜਾਂਦਾ ਹੈ, ਬੁੱਕਸ ਅਪਡੇਟ ਨਹੀਂ ਹੁੰਦੀਆਂ। ਇਸ ਲਈ ਕਾਫੀ ਬੱਚੇ ਕਈ ਵਾਰੀ ਕਹਿੰਦੇ ਆ ਸਾਨੂੰ ਸਰ ਕੋਈ ਬੁੱਕ ਰਿਕਮੈਂਡ ਕਰ ਦਿਓ, ਕਿਉਂਕਿ ਬੁੱਕਸ ਕਾਫੀ ਪੁਰਾਣੀ AI ਦੀ ਗੱਲ ਕਰ ਰਹੀਆਂ ਹੁੰਦੀਆਂ ਨੇ। ਅਸੀਂ ਕਾਫੀ ਨਵੀਂ AI ਸਿੱਖ ਰਹੇ ਹਾਂ ਜੋ ਮਾਡਰਨ ਹੈ ਨਾ। ਤੁਹਾਡੇ ਚੋਂ ਕਿੰਨੇ ਬੱਚਿਆਂ ਨੂੰ ਡੀਪ ਲਰਨਿੰਗ ਬਾਰੇ ਪਤਾ ਆ? ਜੇ ਤੁਹਾਨੂੰ ਡੀਪ ਲਰਨਿੰਗ ਦਾ ਪਤਾ ਹੈ ਤਾਂ ਜਸਟ ਰਾਈਟ ਇਟ ਇਨ ਦਾ ਚੈਟ ਦੈਟ ਯੂ ਨੋ ਅਬਾਊਟ ਡੀਪ ਲਰਨਿੰਗ। ਮੈਂ ਤੁਹਾਡੀ ਚੈਟ ਮੋਨੀਟਰ ਕਰ ਰਿਹਾ। ਆਲਰਾਈਟ, ਐਂਡ ਯੈਸ, ਗੁੱਡ ਈਵਨਿੰਗ एवरीवन। ਤੇ ਤੁਸੀਂ ਇਹ ਵੀ ਲਿਖੋ ਕਿ ਤੁਹਾਡੇ ਚੋਂ ਕਿੰਨੇ ਬੱਚੇ ਮਸ਼ੀਨ ਲਰਨਿੰਗ ਦਾ ਕੋਰਸ ਯੂਨੀਵਰਸਿਟੀ ਵਿੱਚ ਕਰ ਰਹੇ ਨੇ ਜਾਂ ਕਰ ਚੁੱਕੇ ਨੇ। ਮੈਨੂੰ ਉਹ ਵੀ ਥੋੜਾ ਜਿਹਾ ਦੇਖਣਾ, ਕਿੰਨੇ ਕੋ ਬੱਚੇ ਕਰ ਚੁੱਕੇ ਨੇ, ਕਿੰਨੇ ਕੋ ਬੱਚਿਆਂ ਨੇ ਕਰਨਾ ਹੈ ਨਾ। ਉਹਦੇ ਨਾਲ ਥੋੜਾ ਜਿਹਾ ਮਾਈਂਡ ਸੈਟ ਮੈਂ ਥੋੜਾ ਕਲਾਸ ਸਲੋ ਕਰਾਂਗੇ ਜਾਂ ਆਪਾਂ ਫਾਸਟ ਕਰਾਂਗੇ ਬੱਚਿਆਂ ਦੇ ਨੌਲੇਜ ਦੇ ਅਕੋਰਡਿੰਗ। ਓਕੇ, ਕਾਫੀ ਬੱਚੇ ਗੂਗਲ ਮੀਟ ਤੇ ਨੇ ਐਂਡ ਕਾਫੀ ਬੱਚੇ ਲਾਈਵ ਸਟ੍ਰੀਮ ਤੇ ਵੀ ਜੁੜੇ ਹੋਏ ਨੇ। ਆਲਰਾਈਟ, ਸੋ ਲੈਟ ਮੀ ਸੀ। ਓਕੇ, ਸੋ ਮੋਸਟ ਆਫ ਦਾ ਬੱਚਿਆਂ ਨੇ ਡੀਪ ਲਰਨਿੰਗ ਜਾਂ ਮਸ਼ੀਨ ਲਰਨਿੰਗ ਦੇ ਕੋਰਸਸ ਨਹੀਂ ਕੀਤੇ ਹੋਏ, ਜਾਂ ਹਾਲੇ ਸ਼ੁਰੂ ਨਹੀਂ ਹੋਏ ਸਕੂਲ ਵਿੱਚ ਜਾਂ ਯੂਨੀਵਰਸਿਟੀ ਵਿੱਚ। ਆਲਰਾਈਟ, ਸੋ ਡੋਂਟ ਵਰੀ। ਅੱਜ ਥੋੜਾ ਜਿਹਾ ਡੀਪਰ ਜਾਵਾਂਗੇ, ਮੈਂ ਕੁਝ ਰੀਅਲ ਐਗਜ਼ਾਮਪਲਸ ਵੀ ਆਪਾਂ ਡਿਸਕਸ ਕਰਾਂਗੇ, ਔਰ ਥੋੜਾ ਜਿਹਾ ਤੁਹਾਨੂੰ ਕੰਟੈਕਸਟ ਵੀ ਦੇਵਾਂਗਾ ਮੈਂ ਕਿ ਡੀਪ ਲਰਨਿੰਗ, ਮਸ਼ੀਨ ਲਰਨਿੰਗ, ਡੇਟਾ ਸਾਇੰਸ ਡਿਫਰੈਂਸ ਕੀ ਹੈ, ਤੇ ਕਾਫੀ ਜੋ ਰੋਲਸ ਵਿੱਚ ਕੰਮ ਹੁੰਦੇ ਨੇ ਕਿਸ ਤਰ੍ਹਾਂ ਦੇ ਕੰਮ ਹੁੰਦੇ ਨੇ। ਆਲਰਾਈਟ, so let's continue further. ਔਰ ਜੋ ਬੱਚੇ ਵੀ ਗੂਗਲ ਮੀਟ ਤੇ ਜੁੜੇ ਹੋਏ ਨੇ, ਜੇ ਤੁਸੀਂ ਕੋਈ ਕੁਐਸਚਨ ਪੁੱਛਣਾ ਹੈ ਜਾਂ ਤੁਹਾਨੂੰ ਕੁਝ ਚੀਜ਼ ਲਾਈਕ ਸਮਥਿੰਗ ਯੂ ਵਾਂਟ ਟੂ ਆਸਕ ਫਰਮ ਦ ਪ੍ਰੀਵੀਅਸ ਲੈਕਚਰਸ, ਗੂਗਲ ਮੀਟ ਦਾ YouTube ਦਾ ਲਿੰਕ ਪੇਸਟ ਕਰ ਦਿੱਤਾ ਹੈ ਗੂਗਲ ਮੀਟ ਦੇ ਸਟ੍ਰੀਮ ਵਿੱਚ, ਤੁਸੀਂ ਉੱਥੇ YouTube ਤੇ ਕੁਐਸਚਨਸ ਪੁੱਛ ਸਕਦੇ ਹੋ ਨਾ। ਸੋ ਲੈਟਸ ਕੰਟੀਨਿਊ। ਓਕੇ, ਸੋ ਹੋਲਡ ਔਨ। ਸੋ ਅੱਜ ਦਾ ਆਪਣਾ ਫੋਕਸ ਹੋਏਗਾ AI ਵਰਸਸ ਮਸ਼ੀਨ ਲਰਨਿੰਗ ਵਰਸਸ ਡੇਟਾ ਸਾਇੰਸ, ਕਿ ਆਰਟੀਫਿਸ਼ੀਅਲ ਇੰਟੈਲੀਜੈਂਸ, ਮਸ਼ੀਨ ਲਰਨਿੰਗ ਤੇ ਡੇਟਾ ਸਾਇੰਸ ਵਿੱਚ ਡਿਫਰੈਂਸਸ ਕੀ ਨੇ, ਤੇ ਕਿਵੇਂ ਹੈ ਲਾਈਕ ਇੱਕ ਦੂਜੇ ਨਾਲ ਇਕੱਠੇ ਮਿਲ ਕੇ ਵੀ ਕੰਮ ਕਰਦੇ ਨੇ। ਉਹਨੇ ਕਾਫੀ ਬੱਚੇ ਜੋ YouTube ਤੇ ਰਿਕਾਰਡਿੰਗਸ ਬਾਅਦ ਵਿੱਚ ਦੇਖ ਰਹੇ ਹੁੰਦੇ ਨੇ, ਅਕਸਰ ਮੈਂ ਇਹ ਸਲਾਈਡ ਉਹਨਾਂ ਵਾਸਤੇ ਪਾਈ ਹੁੰਦੀ ਹੈ like giving short post. Yes, hello everyone. A lot of people are saying hello on the YouTube messages, so yeah, welcome to the class. ਤੁਹਾਡੇ ਜੋ ਕੁਐਸਚਨਸ ਨੇ ਉਹ ਤੁਸੀਂ ਚੈਟ ਵਿੱਚ ਲਿਖ ਸਕਦੇ ਹੋ। ਪਾਈਥਨ ਜਿਹੜੀ ਆਪਾਂ ਅਗਾਂਹ ਵੀ ਸਿੱਖਾਂਗੇ, ਮਸ਼ੀਨ ਲਰਨਿੰਗ ਦਾ ਮਾਡਲ ਕਿਵੇਂ ਡਿਫਾਈਨ ਕਰਦੇ ਨੇ ਪਾਈਥਨ ਵਿੱਚ, ਆਪਾਂ ਦੇਖਾਂਗੇ। ਆਲਰਾਈਟ, ਹਾਲੇ ਤੱਕ ਆਪਾਂ ਡੇਟਾ ਸੈਟ ਵਗੈਰਾ, ਡੇਟਾ ਸਟਰਕਚਰਸ ਦੀ ਡੈਫੀਨੇਸ਼ਨ ਥੋੜੀ ਜਿਹੀ ਦੇਖੀ ਸੀ, ਹੌਲੀ ਹੌਲੀ ਆਪਾਂ ਮਾਡਲਸ ਡਿਫਾਈਨ ਕਰਨੇ ਵੀ ਦੇਖਾਂਗੇ। ਓਕੇ, ਸੋ ਆਪਣੀ ਲਾਸਟ ਕਲਾਸ ਆ ਇਸ ਹਫਤੇ ਦੀ। ਅਗਲੇ ਹਫਤੇ ਆਪਣੀਆਂ 2 ਕਲਾਸਿਸ ਹੋਣਗੀਆਂ। ਜੁਆਇਨਿੰਗ ਇਨਫੋਰਮੇਸ਼ਨ ਅਸੀਂ WhatsApp ਗਰੁੱਪ ਵਿੱਚ ਸ਼ੇਅਰ ਕਰ ਦਿੰਦੇ ਹਾਂ। ਜੇ ਤੁਸੀਂ ਸਾਈਨ ਅਪ ਕਰਦੇ ਹੋ, ਤੁਹਾਨੂੰ WhatsApp ਗਰੁੱਪ ਦਾ ਲਿੰਕ ਚਲਾ ਜਾਂਦਾ ਹੈ, ਤੁਸੀਂ ਕੋਰਸ ਲਈ ਰਜਿਸਟਰ ਕਰੋਗੇ ਤਾਂ ਤੁਸੀਂ WhatsApp ਗਰੁੱਪ ਜੁਆਇਨ ਕਰ ਸਕਦੇ ਹੋ। ਸੋ ਹਾਊ ਟੂ ਸਟਾਰਟ ਕੋਡਿੰਗ ਫॉर ML ਪ੍ਰੋਬਲਮ, ਇਹਦੇ ਉੱਤੇ ਆਪਾਂ ਪਿਛਲੇ ਕੁਝ ਲੈਕਚਰਸ ਤੋਂ ਡਿਸਕਸ ਕਰ ਰਹੇ ਸੀ। ਪਾਈਥਨ ਡੇਟਾ ਸਟਰਕਚਰਸ ਆਪਾਂ ਦੇਖੇ, ਸਿੰਪਲ ਵੇਰੀਏਬਲ, ਟੈਕਸਟ ਲਿਸਟ, ਪ੍ਰਿੰਟ ਫੰਕਸ਼ਨਸ ਵਗੈਰਾ ਦੇਖੇ ਡੇਟਾ ਸੈਟ ਨੂੰ ਪ੍ਰਿੰਟ ਕਰਨ ਵਾਸਤੇ ਨਾ। ਇਹ ਬਹੁਤ ਸਿੰਪਲ ਤੁਸੀਂ ਸਮਝ ਸਕਦੇ ਹੋ ਪਾਈਥਨ ਜੋ ਆਪਾਂ ਨੂੰ AI ਵਾਸਤੇ ਚਾਹੀਦੀ ਹੈ। ਕੰਪਲੈਕਸ ਡੇਟਾ ਸਟਰਕਚਰਸ ਵੀ ਬਣਾ ਸਕਦੇ ਹਾਂ, ਪਰ ਉਹਨਾਂ ਦੀ ਜ਼ਰੂਰਤ ਨਹੀਂ ਹੈ, ਇਸ ਲਈ ਆਪਾਂ ਸਿੰਪਲਰ ਪਾਈਥਨ ਡੇਟਾ ਸਟਰਕਚਰਸ ਹੀ ਪੜ੍ਹ ਰਹੇ ਸੀ।
ਪਾਈਥਨ ਵਿੱਚ ਆਪਾਂ ਸਿੰਪਲ ਜੀ ਇਫ ਐਲਸ ਕੰਡੀਸ਼ਨਸ ਵੀ ਦੇਖੀਆਂ ਪਿਛਲੀ ਕਲਾਸ ਵਿੱਚ। ਇਹ ਸਿੰਪਲਰ AI ਇਹਨਾਂ ਨਾਲ ਬਣਦੀ ਹੈ। ਆਪਾਂ ਅੱਜ ਥੋੜਾ ਜਿਹਾ ਦੇਖਾਂਗੇ। ਕੱਲ ਵੀ ਮੈਂ ਕੁਝ ਐਗਜ਼ਾਮਪਲਸ ਨੋਟਬੁੱਕ ਵਿੱਚ ਕਵਰ ਕੀਤੀਆਂ ਸੀ। ਅੱਜ ਆਪਾਂ ਹੋਰ ਵੀ ਐਗਜ਼ਾਮਪਲਸ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਆਲਰਾਈਟ, ਪਰ ਅੱਜ ਆਪਣਾ ਗੋਲ ਹੋਏਗਾ ਕਿ ਸਿੰਪਲਰ AI, ਮਸ਼ੀਨ ਲਰਨਿੰਗ, ਫਿਰ ਡੀਪ ਲਰਨਿੰਗ, ਡੇਟਾ ਸਾਇੰਸ ਕਿੱਥੇ ਰਿਜ਼ਾਈਡ ਕਰਦੀਆਂ ਨੇ, ਕੀ ਕੁਝ ਹੁੰਦਾ ਹੈ ਨਾ। ਜਿਵੇਂ ਤੁਸੀਂ ਦੇਖਿਆ ਸੀ AI ਕ੍ਰੀਏਸ਼ਨ ਦੇ ਸਟੈਪਸ ਵਿੱਚ ਪਹਿਲਾਂ ਡੇਟਾ ਡਿਫਾਈਨ ਕਰਦੇ ਹਾਂ। ਸਿੰਪਲਰ AI ਵਿੱਚ ਵੀ ਸਿੰਪਲ ਹਿਊਰਿਸਟਿਕ ਰੂਲਸ ਡਿਫਾਈਨ ਕੀਤੇ ਜਾਂਦੇ। ਡੇਟਾ ਡਿਫਾਈਨ ਸਿੰਪਲ ਹਿਊਰਿਸਟਿਕ ਰੂਲਸ ਐਂਡ ਦੈਨ ਵੀ ਕ੍ਰੀਏਟ ਦਾ AI। ਬਿਫੋਰ ਵੀ ਮੂਵ ਫਾਰਵਰਡ, ਤੁਹਾਡੇ ਚੋਂ ਕਿੰਨੇ ਬੱਚੇ ਨੇ ਜਿਨ੍ਹਾਂ ਨੇ ਮੇਰੇ ਪੁਰਾਣੇ ਲੈਕਚਰਸ ਸਟੱਡੀ ਕੀਤੇ ਨੇ? ਤੁਸੀਂ ਗਿਵ ਮੀ ਅ ਥੰਬਸ ਅਪ ਇਫ ਯੂ ਹੈਵ ਲਾਈਕ ਵਾਚਡ ਮਾਈ ਪ੍ਰੀਵੀਅਸ ਲੈਕਚਰਸ, ਜਿਹਦੇ ਚ ਆਪਾਂ ਵਾਟ ਇਜ਼ AI ਦੀ ਡੈਫੀਨੇਸ਼ਨ ਕਾਫੀ ਵਾਰੀ ਪੜ੍ਹੀ ਹੈ ਤੇ AI ਕ੍ਰੀਏਸ਼ਨ ਦੇ ਸਟੈਪਸ ਵੀ ਦੇਖੇ ਨੇ, ਹੈ ਨਾ। ਕਿੰਨੇ ਬੱਚਿਆਂ ਨੇ ਪੁਰਾਣੇ AI ਦੇ ਕਲਾਸਸ ਕਵਰ ਕੀਤੇ ਨੇ? ਜਸਟ ਗਿਵ ਮੀ ਅ ਥੰਬਸ ਅਪ। ਓਕੇ, ਓਕੇ, ਗੂਗਲ ਮੀਟ ਵਿੱਚ ਕਾਫੀ ਬੱਚੇ ਵੀ ਆਈ ਥਿੰਕ ਹੈਂਡ ਰੇਜ਼ ਕਰ ਰਹੇ ਨੇ, ਸੋ ਆਈ ਥਿੰਕ ਦੈਟਸ ਲਾਈਕ ਅ ਥੰਬਸ ਅਪ। ਓਕੇ, ਆਲਰਾਈਟ। ਮੈਂ YouTube ਗੂਗਲ ਮੀਟ ਤੇ ਵੀ ਆਈ ਥਿੰਕ ਮੈਂ ਰਿਐਕਸ਼ਨਸ ਅਨੇਬਲ ਕਰ ਦੇਣੇ ਤਾਂ ਕਿ ਤੁਸੀਂ ਰਿਐਕਸ਼ਨਸ ਦੇ ਸਕਦੇ ਹੋ। ਅਕਸਰ ਆਈ ਥਿੰਕ ਕਾਫੀ ਬੱਚੇ ਲਾਈਕ ਰਿਐਕਸ਼ਨਸ ਬਹੁਤ ਜ਼ਿਆਦਾ ਦੇਣ ਲੱਗ ਜਾਂਦੇ ਨੇ, ਸੋ ਮੈਂ ਰਿਐਕਸ਼ਨਸ ਅਲਾਉ ਨਹੀਂ ਕਰਦਾ। ਸੋ ਮੈਂ ਰਿਐਕਸ਼ਨਸ ਅਨੇਬਲ ਕਰਤੀਆਂ ਨੇ, ਸੋ ਤੁਸੀਂ ਗੂਗਲ ਮੀਟ ਤੇ ਵੀ ਰਿਐਕਸ਼ਨਸ ਦੇ ਸਕਦੇ ਹੋ। ਓਕੇ, ਸਾਊਂਡਸ ਗੁੱਡ, ਸਾਊਂਡਸ ਗੁੱਡ। ਸੋ ਤੁਹਾਡੇ ਚੋਂ ਕਿੰਨੇ ਬੱਚਿਆਂ ਨੂੰ ਪਿਛਲੇ ਜੋ ਕਲਾਸਿਸ ਵਿੱਚ ਬੇਸਿਕ ਪਾਈਥਨ ਸਮਝ ਆਈ? ਬੇਸਿਕ ਪਾਈਥਨ ਵਿੱਚ ਲਿਸਟ ਵੇਰੀਏਬਲਸ ਜੋ ਆਪਾਂ ਕਵਰ ਕੀਤੇ, ਗਿਵ ਮੀ ਅ ਥੰਬਸ ਅਪ ਜੇ ਤੁਸੀਂ ਉਹ ਨੋਟਬੁੱਕਸ ਰਨ ਕਰਕੇ ਦੇਖੀਆਂ ਸੀ, ਤੁਹਾਨੂੰ ਪਿਛਲੀਆਂ ਕਲਾਸਿਸ ਵਿੱਚ ਬੇਸਿਕ ਪਾਈਥਨ ਸਮਝ ਆਈ। ਉਹ ਜੇ ਤੁਸੀਂ ਨਹੀਂ ਸਮਝੀ ਤਾਂ ਤੁਸੀਂ ਦੁਬਾਰਾ ਰਿਕਾਰਡਿੰਗਸ ਜ਼ਰੂਰ ਦੇਖੋ। ਓਕੇ, ਉਹ ਰਿਕਾਰਡਿੰਗਸ ਨਾਲ ਤੁਹਾਨੂੰ ਕਾਫੀ ਕੁਝ ਪਤਾ ਲੱਗੇਗਾ। ਕੋਲੈਬ ਨੋਟਬੁੱਕਸ ਰਨ ਕਰਨਾ ਆਪਾਂ 5th 4th ਕਲਾਸਿਸ ਵਿੱਚ ਕਵਰ ਕੀਤਾ ਸੀ, ਤੁਸੀਂ ਉਹ ਵੀ ਦੇਖਿਓ। ਲੈਟਸ ਕੰਟੀਨਿਊ ਫਰਦਰ। ਓਕੇ, ਸੋ ਆਪਾਂ ਪਿਛਲੀ ਕਲਾਸਿਸ ਵਿੱਚ ਪਾਈਥਨ ਡੇਟਾ ਸਟਰਕਚਰ ਲਿਸਟ ਵੇਰੀਏਬਲਸ ਦੇਖੇ ਨੇ, ਤੁਸੀਂ ਇਹ ਦੁਬਾਰਾ ਨੋਟਬੁੱਕਸ ਰਨ ਕਰਿਓ, ਤੁਹਾਨੂੰ ਸਮਝ ਲੱਗੇਗਾ। ਆਲਰਾਈਟ, ਤੇ ਆਪਾਂ ਸਿੰਪਲ ਪਾਈਥਨ ਕੋਡਸ ਵੀ ਇਫ ਐਲਸ ਕੰਡੀਸ਼ਨਸ ਵੀ ਬਣਾਈਆਂ ਸੀ, ਤੁਸੀਂ ਉਹ ਵੀ ਦੁਬਾਰਾ ਰਨ ਕਰਿਓ। ਪ੍ਰੈਕਟਿਸ ਨਾਲ ਚੀਜ਼ਾਂ ਥੋੜਾ ਜ਼ਿਆਦਾ ਸਮਝ ਆਣਗੀਆਂ, ਪ੍ਰੈਕਟਿਸ ਤੁਹਾਨੂੰ ਥੋੜੀ ਜਿਹੀ ਕਰਨੀ ਪੈਗੀ। ਆਲਰਾਈਟ, ਪਾਈਥਨ ਦੇ ਯੂਸਫੁਲ ਮੋਡਿਊਲਸ ਵੀ ਮੈਂ ਕੱਲ ਦੀ ਲੈਕਚਰ ਵਿੱਚ ਥੋੜੇ ਕਵਰ ਕੀਤੇ ਸੀ। ਮੈਟਪਲੋਟਲਿਬ ਦੀਆਂ ਕੁਝ ਐਗਜ਼ਾਮਪਲਸ ਆਪਾਂ ਦੇਖੀਆਂ ਸੀ ਕਿ ਹਿਸਟੋਗ੍ਰਾਮ ਕਿਵੇਂ ਬਣਦੇ ਆ ਨਾ, ਬਟ ਇਹ ਮੈਟਪਲੋਟਲਿਬ ਨਾਲ 2D ਪਲੋਟ 3D ਪਲੋਟਸ ਆਪਾਂ ਬਣਾ ਸਕਦੇ ਹਾਂ ਬੜੀ ਆਸਾਨੀ ਨਾਲ। 2D 3D ਪਲੋਟਿੰਗ ਵਿੱਚ ਡੇਟਾ ਵਿਜ਼ੂਅਲਾਈਜੇਸ਼ਨ ਕਾਫੀ ਕੁਝ ਕੀਤਾ ਜਾਂਦਾ ਹੈ। ਜੋ ਡੇਟਾ ਵਿਜ਼ੂਅਲਾਈਜੇਸ਼ਨ ਹੈ ਇਹ ਡੇਟਾ ਸਾਇੰਸ ਦਾ ਹਿੱਸਾ ਹੈ। ਇਹ ਮਸ਼ੀਨ ਲਰਨਿੰਗ ਦਾ ਇਸ ਤਰ੍ਹਾਂ ਡਾਇਰੈਕਟਲੀ ਹਿੱਸਾ ਨਹੀਂ ਹੈ, ਪਰ ਆਪਾਂ ਡੇਟਾ ਵਿਜ਼ੂਅਲਾਈਜ਼ ਕਰਕੇ ਮਸ਼ੀਨ ਲਰਨਿੰਗ ਬਾਰੇ ਕਾਫੀ ਕੁਝ ਸਿੱਖਦੇ ਹਾਂ। ਤੇ ਇਸ ਲਈ ਡੇਟਾ ਸਾਇੰਸ ਮਸ਼ੀਨ ਲਰਨਿੰਗ ਕਾਫੀ ਇੱਕ ਦੂਜੇ ਨਾਲ ਇੰਟਰਟਵਾਈਨਡ ਹੈ ਨਾ, ਇੱਕ ਦੂਜੇ ਨਾਲ ਜੁੜੀ ਹੋਈ ਹੈ ਤੁਸੀਂ ਕਹਿ ਸਕਦੇ ਹੋ। ਆਪਾਂ ਕੱਲ ਕੁਝ ਨੰਪੀ ਦੀਆਂ ਐਗਜ਼ਾਮਪਲਸ ਵੀ ਦੇਖੀਆਂ ਸੀ। ਪਾਂਡਾਸ, ਟੈਂਸਰਫਲੋ, ਸਾਈਕਿਟ ਲਰਨ ਦੀਆਂ ਵੀ ਨੋਟਬੁੱਕਸ ਆਪਾਂ ਜੋ ਪੁਰਾਣੀਆਂ ਨੋਟਬੁੱਕਸ ਨੇ ਤੁਸੀਂ ਦੇਖੋਗੇ ਉਹਨਾਂ 'ਚ ਸਾਰਾ ਕੁਝ ਯੂਜ਼ ਕੀਤਾ ਹੋਇਆ। ਥੋੜਾ ਥੋੜਾ ਤੁਸੀਂ ਉਹਨਾਂ ਕਮੈਂਟਸ ਨੂੰ ਵੀ ਪੜ੍ਹਿਓ ਹੁਣ ਤਾਂ ਤੁਹਾਨੂੰ ਥੋੜਾ ਹੋਰ ਸਮਝ ਲੱਗੂਗਾ। ਉਹਨੇ ਅੱਜ ਆਪਾਂ AI ਦੇ ਆਲੇ ਦੁਆਲੇ ਦਾ ਇਕੋਸਿਸਟਮ ਪੜ੍ਹਦੇ ਹਾਂ ਕਿ AI ਨਾਲ ਜਿਹੜੇ ਦੂਜੀਆਂ ਟਰਮਸ ਨੇ ਉਹਨਾਂ ਦਾ ਮਤਲਬ ਕੀ ਹੈ। ਆਲਰਾਈਟ, ਸੋ ਜੋ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ ਉਹਦਾ ਜਿਵੇਂ ਆਪਾਂ ਕਾਫੀ ਵਾਰੀ ਪੜ੍ਹਿਆ, ਇਟਸ ਗੋਲ ਇਜ਼ ਟੂ ਮਿਮਿਕ ਹਿਊਮਨ ਇੰਟੈਲੀਜੈਂਸ। ਜਿਵੇਂ ਆਪਾਂ ਕੰਮ ਕਰਦੇ ਹਾਂ ਉਸ ਨੂੰ ਮਿਮਿਕ ਕਰਦੇ ਹਾਂ, ਆਪਾਂ ਉਸ ਨੂੰ ਤਰ੍ਹਾਂ ਕਹਿ ਲਓ ਮਿਮਿਕ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਸਿਮੂਲੇਸ਼ਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਹੈ ਨਾ। ਐਂਡ ਓਕੇ, ਸੋ ਆਈ ਥਿੰਕ ਗੂਗਲ ਮੀਟ ਤੇ ਬਹੁਤ ਸਾਰੀਆਂ ਰਿਐਕਸ਼ਨਸ ਚੱਲ ਰਹੀਆਂ ਨੇ, ਸੋ ਲੈਟ ਮੀ ਡਿਸੇਬਲ ਦ ਰਿਐਕਸ਼ਨਸ ਔਨ ਗੂਗਲ ਮੀਟ। ਉਹਦੇ ਨਾਲ ਕਾਫੀ ਆਈ ਥਿੰਕ ਬੱਚੇ ਡਿਸਟਰਬ ਹੁੰਦੇ ਨੇ, ਲਰਨਿੰਗ ਡਿਸਟਰਬ ਹੁੰਦੀ ਹੈ। ਉਹਨੇ ਜੇ ਤੁਸੀਂ ਐਕਚੁਅਲੀ ਕੁਝ ਲਾਈਕ ਕਮੈਂਟਸ ਦੇਣੇ ਆ, ਫੀਡਬੈਕ ਦੇਣਾ ਹੈ ਤਾਂ ਤੁਸੀਂ YouTube ਲਾਈਵ ਸਟ੍ਰੀਮ ਜੁਆਇਨ ਕਰ ਸਕਦੇ ਹੋ। ਮੈਂ ਉਹਦਾ ਲਿੰਕ ਦੁਬਾਰਾ ਪੇਸਟ ਕਰ ਦਿੱਤਾ ਹੈ। ਉਹਨੇ that's a good way to learn further. Okay, let's go further. ਆਰਟੀਫੀਸ਼ੀਅਲ ਇੰਟੈਲੀਜੈਂਸ ਜੋ ਮਿਮਿਕ ਕਰਦੀ ਹੈ ਹਿਊਮਨ ਇੰਟੈਲੀਜੈਂਸ ਨੂੰ, ਉਹਦੇ ਦੋ ਮੇਨ ਹਿੱਸੇ ਜਿਵੇਂ ਅੱਜ ਆਪਾਂ ਦੇਖਦੇ ਹਾਂ ਬੁੱਕਸ ਵਿੱਚ ਜੋ ਪੜ੍ਹਾਏ ਜਾਂਦੇ ਨੇ ਤੇ ਜੋ ਆਪਾਂ ਲਿਟਰੇਚਰ ਵਿੱਚ ਸਿੱਖਦੇ ਹਾਂ। ਇੱਕ ਤਾਂ ਮਸ਼ੀਨ ਲਰਨਿੰਗ ਕਹਿ ਦਿੰਦੇ ਆ, ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਹਿੱਸਾ ਆ। ਮਸ਼ੀਨ ਲਰਨਿੰਗ ਤੋਂ ਇਲਾਵਾ ਵੀ AI ਟੈਕਨੀਕਸ ਨੇ ਜਿਹਨਾਂ ਆਪਾਂ ਹਿਊਰਿਸਟਿਕ ਬੇਸਡ ਕਹਿ ਦਿੰਦੇ ਹਾਂ, ਰੂਲ ਬੇਸਡ ਕਹਿ ਦਿੰਦੇ ਹਾਂ, ਸਿੰਪਲਰ AI ਟੈਕਨੀਕਸ ਹੈ ਨਾ। ਮਸ਼ੀਨ ਲਰਨਿੰਗ ਵਿੱਚ ਹੁਣ ਜੋ ਡੇਟਾ ਸਾਇੰਸ ਹੈ ਉਹ ਮਸ਼ੀਨ ਲਰਨਿੰਗ ਨੂੰ ਵੀ ਯੂਜ਼ ਕਰਦੀ ਹੈ ਤੇ ਕੁਝ ਹੋਰ ਟੈਕਨੀਕਸ ਵੀ ਯੂਜ਼ ਕਰਦੀ ਹੈ। ਡੇਟਾ ਸਾਇੰਸ ਵਿੱਚ ਆਪਾਂ ML ਤਾਂ ਯੂਜ਼ ਕਰਦੇ ਹੀ ਹਾਂ। ਡੇਟਾ ਸਾਇੰਸ ਵਿੱਚ ਆਪਾਂ ਵਿਜ਼ੂਅਲਾਈਜੇਸ਼ਨ ਡੇਟਾ ਜਿਵੇਂ ਮੈਟਪਲੋਟਲਿਬ, ਡੋਮੇਨ ਐਕਸਪਰਟਿਜ਼ ਆ ਜਿਵੇਂ ਸਟੈਟਿਸਟਿਕਸ ਵੀ ਯੂਜ਼ ਕਰ ਲੈਂਦੇ ਹਾਂ, ਹੈ ਨਾ। ਹੋਰ ਵੀ ਸੋ ਡੇਟਾ ਸਾਇੰਸ ਵਿੱਚ ML ਯੂਜ਼ ਹੁੰਦੀ ਹੈ, ਵਿਜ਼ੂਅਲਾਈਜੇਸ਼ਨ ਯੂਜ਼ ਹੁੰਦੀ ਹੈ, ਹੋਰ ਵੀ ਚੀਜ਼ਾਂ ਯੂਜ਼ ਹੁੰਦੀਆਂ ਨੇ। ਆਪਾਂ ਥੋੜਾ ਜਿਹਾ ਅੱਗੇ ਪੜ੍ਹਦੇ ਹਾਂ ਕਿ ਇਹਨਾਂ ਦੇ ਡਿਫਰੈਂਸਸ ਕੀ ਹੈ, ਕਿਵੇਂ ਕੰਮ ਕਰਦੇ ਨੇ। ਓਕੇ, ਸੋ ਰੀਅਲ AI ਸਿਸਟਮਸ ਤੇ ਆਪਾਂ ਪਹਿਲੇ ਲੈਕਚਰ ਵਿੱਚ ਗੱਲ ਕੀਤੀ ਸੀ।
these are the systems like which can mimic our intelligence. तो जो कुछ ਤੁਸੀਂ ਕਰ ਸਕਦੇ ਹੋ ਉਹ ਰੀਅਲ AI ਸਿਸਟਮ ਕਰ ਸਕਦਾ ਹੈ। ਇਟ ਕੈਨ ਰਾਈਟ ਲਾਈਕ ਹਿਊਮਨਸ, ਤੁਹਾਡੇ ਤਰ੍ਹਾਂ ਲਿਖ ਸਕਦਾ ਹੈ, ਓਕੇ, ਟਾਕ ਲਾਈਕ ਹਿਊਮਨਸ, ਇਟ ਕੈਨ ਸੀ ਲਾਈਕ ਹਿਊਮਨਸ, ਆਪਣੀ ਤਰ੍ਹਾਂ ਗੱਲ ਕਰ ਸਕਦਾ ਹੈ, ਦੇਖ ਸਕਦਾ ਹੈ। ਆਪਾਂ ਡਾਕਟਰਸ ਦੀਆਂ ਐਗਜ਼ਾਮਪਲ, ਗ੍ਰੇਡਿੰਗਸ ਦੀਆਂ ਐਗਜ਼ਾਮਪਲ, ਚੈਟ ਜੀਪੀਟੀ ਦੇ ਵੀ ਕੁਝ ਐਗਜ਼ਾਮਪਲਸ ਆਪਾਂ ਦੇਖੇ। ਇਟ ਕੈਨ ਐਕਚੁਅਲੀ ਡਿਟੈਕਟ ਪੈਟਰਨਸ ਬੈਟਰ ਦੈਨ ਹਿਊਮਨਸ, ਲਾਈਕ ਡਿਸੀਜ਼ ਪ੍ਰੈਡਿਕਸ਼ਨ ਦੀਆਂ, ਕੈਂਸਰ ਪ੍ਰੈਡਿਕਸ਼ਨ, ਪਲਾਨ ਡਿਸੀਜ਼ਸ, ਕਿੰਨਾ ਕੁਝ ਆਪਾਂ ਦੇਖਿਆ ਨਾ, ਉਹ ਸਭ ਕੁਝ ਵੀ ਕਰ ਸਕਦਾ ਹੈ। ਸੋ ਰੀਅਲ AI ਸਿਸਟਮ ਤੁਹਾਡੇ ਆਸੇ-ਪਾਸੇ ਬਹੁਤ ਸਾਰੇ ਨੇ, ਆਲਰਾਈਟ। ਹੁਣ ਜੋ AI ਹੈ, ਜੋ ਹਿਊਮਨ ਇੰਟੈਲੀਜੈਂਸ ਨੂੰ ਮਿਮਿਕ ਕਰਨਾ ਹੈ, ਮਸ਼ੀਨ ਲਰਨਿੰਗ ਵਿੱਚ ਅਸੀਂ ਡੇਟਾ ਤੋਂ AI ਲਾਈਕ ਸਿੱਖਦੇ ਹਾਂ। ਲਰਨਿੰਗ ਫਰਮ ਡੇਟਾ ਦਾ ਕਨਸੈਪਟ ਮਸ਼ੀਨ ਲਰਨਿੰਗ ਦਾ ਕਨਸੈਪਟ ਹੈ। ਜਿਹੜਾ ਆਪਾਂ ਐਗਜ਼ਾਮਪਲ ਜਿਵੇਂ ਦੇਖਿਆ ਸੀ, ਪੇਸ਼ੈਂਟ ਦੀਆਂ ਇਮੇਜਸ ਇਨਪੁਟ ਦਿੱਤਾ ਸੀ, AI ਮੋਡਲ ਟ੍ਰੇਨ ਕੀਤਾ ਸੀ ਫॉर ਕੈਂਸਰ ਐਂਡ ਨੋਨ ਕੈਂਸਰ, ਹੈ ਨਾ। ਸੋ ਦਿਸ ਇਜ਼ ਐਕਚੁਅਲੀ ਵੀ ਆਰ ਟ੍ਰਾਈਂਗ ਟੂ ਲਰਨ ਫਰਮ ਡੇਟਾ। ਜੋ ਆ ਐਗਜ਼ਾਮਪਲ ਜਿਵੇਂ ਤੁਸੀਂ ਦੇਖੀ, ਇਹ ਮਸ਼ੀਨ ਲਰਨਿੰਗ ਦਾ ਹਿੱਸਾ ਹੈ। ਆਰਟੀਫੀਸ਼ੀਅਲ ਇੰਟੈਲੀਜੈਂਸ ਵਿੱਚ ਤੁਸੀਂ ਹਿਊਮਨ ਇੰਟੈਲੀਜੈਂਸ ਨੂੰ ਕਾਪੀ ਕਰਦੇ ਹੋ, ਮਿਮਿਕ ਕਰਦੇ ਹੋ। ਇੱਕ ਤਰੀਕਾ ਮਿਮਿਕ ਕਰਨ ਦਾ ਹੁੰਦਾ ਹੈ ਤੁਸੀਂ ਡੇਟਾ ਤੋਂ ਸਿੱਖ ਸਕਦੇ ਹੋ, ਹੈ ਨਾ। ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਹਿੱਸਾ ਹੈ ਮਸ਼ੀਨ ਲਰਨਿੰਗ। ਜਿਵੇਂ ਆਰਟੀਫੀਸ਼ੀਅਲ ਇੰਟੈਲੀਜੈਂਸ ਇੱਕ ਵੱਡਾ ਕਮਰਾ ਹੈ ਤਾਂ ਮਸ਼ੀਨ ਲਰਨਿੰਗ ਉਹਦੇ ਚ ਜਿਵੇਂ ਕਹ ਲਓ ਛੋਟੀ ਜਿਹੀ ਬਾਰੀ ਹੈ, ਉਹਦਾ ਇੱਕ ਛੋਟਾ ਹਿੱਸਾ ਹੈ, ਰਾਈਟ। AI ਕਾਫੀ ਬਰੋਡਰ ਫੀਲਡ ਹੈ, ਤੁਸੀਂ ਇਸ ਤਰ੍ਹਾਂ ਸਮਝ ਸਕਦੇ ਹੋ। ਬਾਕੀ AI ਟੈਕਨੀਕਸ ਨੇ ਜੋ ਉਹ ਵੀ ਐਗਜ਼ਿਸਟ ਕਰਦੀਆਂ ਨੇ, ਆਪਾਂ ਥੋੜੇ ਜਿਹੇ ਉਹ ਵੀ ਸਿੰਪਲਰ ਟੈਕਨੀਕਸ ਦੇਖਾਂਗੇ। ਉਹ ਪੁਰਾਣੀਆਂ AI ਟੈਕਨੀਕਸ ਯੂਜ਼ ਹੁੰਦੀਆਂ ਨੇ, ਪਰ ਕਾਫੀ ਘੱਟ ਯੂਜ਼ ਹੌਲੀ-ਹੌਲੀ ਹੋ ਰਹੀ ਨੇ, ਕਿਉਂਕਿ ਮਸ਼ੀਨ ਲਰਨਿੰਗ ਨੇ ਕਾਫੀ ਓਵਰਪਾਵਰ ਕਰ ਲਿਆ। ਇਸ ਲਈ ਬਹੁਤ ਸਾਰੇ ਯੂਨੀਵਰਸਿਟੀਜ਼ ਵਿੱਚ ਮਸ਼ੀਨ ਲਰਨਿੰਗ ਹੀ ਪੜ੍ਹਾਈ ਜਾਂਦੀ ਹੈ। AI ਐਸੇ ਸਬਜੈਕਟ ਕਈ ਵਾਰੀ ਚੰਗੀ ਤਰ੍ਹਾਂ ਨਵੀਂ ਡੋਮੇਨਸ ਵਿੱਚ ਨਹੀਂ ਪੜ੍ਹਾਇਆ ਜਾਂਦਾ, ਪਰ AI ਜ਼ਿਆਦਾ ਵੱਡਾ ਅੰਬਰੇਲਾ ਹੈ, ਮਸ਼ੀਨ ਲਰਨਿੰਗ ਉਹਦਾ ਇੱਕ ਛੋਟਾ ਹਿੱਸਾ ਹੈ। ਜੋ ਡੇਟਾ ਸਾਇੰਸ ਹੈ ਉਹ ਮਸ਼ੀਨ ਲਰਨਿੰਗ ਵੀ ਯੂਜ਼ ਕਰਦੀ ਹੈ ਤੇ ਕੁਝ ਹੋਰ ਚੀਜ਼ਾਂ ਵੀ ਯੂਜ਼ ਕਰਦੀ ਹੈ, ਆਪਾਂ ਉਹ ਵੀ ਥੋੜਾ ਅੱਗੇ ਦੇਖਦੇ ਹਾਂ। ਸੋ ਵੀ ਵਾਂਟ ਟੂ ਮਿਮਿਕ ਹਿਊਮਨ ਇੰਟੈਲੀਜੈਂਸ ਇਨ AI। ਹਿਊਮਨ ਇੰਟੈਲੀਜੈਂਸ ਨੂੰ ਮਿਮਿਕ ਕਰਨ ਦਾ ਤਰੀਕਾ ਹੈ ਅਸੀਂ AI ਨੂੰ ਡੇਟਾ ਤੋਂ ਲਰਨ ਕਰ ਸਕਦੇ ਹਾਂ, ਜਿਸ ਨੂੰ ਆਪਾਂ ਮਸ਼ੀਨ ਲਰਨਿੰਗ ਕਹਿੰਦੇ ਨੇ, ਲਰਨਿੰਗ ਫਰਮ ਡੇਟਾ, ਓਕੇ। ਅਦਰ AI ਟੈਕਨੀਕਸ ਨਾਲ ਵੀ ਆਪਾਂ ਹਿਊਮਨ ਇੰਟੈਲੀਜੈਂਸ ਮਿਮਿਕ ਕਰ ਸਕਦੇ ਹਾਂ, ਜਿਵੇਂ ਅੱਜ ਆਪਾਂ ਸਿੰਪਲ ਰੂਲਸ ਜਾਂ ਹੈਰਿਸਟਿਕਸ ਦੇਖਾਂਗੇ, ਓਕੇ। ਹੁਣ ਡੇਟਾ ਸਾਇੰਸ ਦਾ ਰੀਅਲ ਮਤਲਬ ਜੋ ਡੇਟਾ ਸਾਇੰਸ ਕੀ ਹੈ, ਇਨਸਾਈਟਸ ਫਰਮ ਡੇਟਾ। ਇਨਸਾਈਟਸ ਫਰਮ ਡੇਟਾ ਵਿੱਚ ਕੀ ਹੋ ਸਕਦਾ, ਆਪਾਂ ਡੇਟਾ ਤੋਂ ਲਰਨ ਵੀ ਕਰ ਸਕਦੇ ਹਾਂ, ਡੇਟਾ ਨੂੰ ਵਿਜ਼ੂਅਲਾਈਜ਼ ਕਰ ਸਕਦੇ ਹਾਂ, ਹੋਰ ਵੀ ਡੋਮੇਨ ਐਕਸਪਰਟਿਜ਼ ਨਾਲ ਡੇਟਾ ਨੂੰ ਪਲਾਟ ਵਗੈਰਾ ਬਹੁਤ ਕੁਝ ਕਰ ਸਕਦੇ ਹਾਂ। ਸੋ ਡੇਟਾ ਸਾਇੰਸ ਵਿੱਚ ਮਸ਼ੀਨ ਲਰਨਿੰਗ ਵੀ ਆ ਜਾਂਦੀ ਹੈ, ਕੁਝ ਹੋਰ ਚੀਜ਼ਾਂ ਵੀ ਆ ਜਾਂਦੀਆਂ ਨੇ, ਲਾਈਕ ਵਿਜ਼ੂਅਲਾਈਜ਼ੇਸ਼ਨ, ਸਟੈਟਿਸਟਿਕਸ, ਉਹ ਸਭ ਕੁਝ, ਓਕੇ। ਹੁਣ ਇਸ ਫਿਗਰ ਵਿੱਚ ਕਿੰਨੇ ਬੱਚਿਆਂ ਨੂੰ ਪਤਾ ਲੱਗਿਆ ਮਸ਼ੀਨ ਲਰਨਿੰਗ ਕੀ ਹੈ, AI ਕੀ ਹੈ, ਡੇਟਾ ਸਾਇੰਸ ਕੀ ਹੈ? ਗਿਵ ਮੀ ਥੰਬਸ ਅਪ ਜੇ ਤੁਹਾਨੂੰ ਇਹ ਸਮਝ ਲੱਗਿਆ। AI ਹਿਊਮਨ ਇੰਟੈਲੀਜੈਂਸ ਨੂੰ ਮਿਮਿਕ ਕਰਦੀ ਹੈ, ਕਾਪੀ ਕਰਦੀ ਹੈ। ਮਸ਼ੀਨ ਲਰਨਿੰਗ ਵਿੱਚ AI ਦਾ ਇੱਕ ਛੋਟਾ ਹਿੱਸਾ ਜਿਹਦੇ ਚ ਆਪਾਂ ਡੇਟਾ ਤੋਂ ਸਿੱਖਦੇ ਹਾਂ। AI ਦੇ ਦੂਜੀਆਂ ਟੈਕਨੀਕਸ ਵੀ ਹੁੰਦੀਆਂ ਨੇ, ਓਕੇ। ਡੇਟਾ ਸਾਇੰਸ ਵਿੱਚ ਅਸੀਂ ਡੇਟਾ ਤੋਂ ਇਨਸਾਈਟਸ ਸਿੱਖਦੇ ਹਾਂ, ਰਾਈਟ। ਸੋ ML ਟੈਕਨੀਕਸ ਜਿਵੇਂ ਡੇਟਾ ਸਾਇੰਸ ਦਾ ਹਿੱਸਾ ਹੈ, ਵਿਜ਼ੂਅਲਾਈਜ਼ੇਸ਼ਨ ਟੈਕਨੀਕਸ, ਡੋਮੇਨ ਐਕਸਪਰਟਿਜ਼ ਵੀ ਡੇਟਾ ਸਾਇੰਸ ਦਾ ਹਿੱਸਾ ਹੈ, ਓਕੇ। ਇੱਥੇ ਮੈਂ ਥੋੜਾ ਜਿਹਾ 10 ਸੈਕਿੰਡ ਰੁਕਦਾ, ਸੋ ਲੈਟ ਮੀ ਗੈਟ ਫੀਡਬੈਕ ਫਰਮ ਸਟੂਡੈਂਟਸ। ਤੁਹਾਨੂੰ ਕਿੰਨੇ ਬੱਚਿਆਂ ਨੂੰ ਇਸ ਕਨਸੈਪਟ ਸਮਝ ਲੱਗਿਆ? ਬੁੱਕਸ ਵਿੱਚ ਅਕਸਰ ਇਹਨਾਂ ਦੀ ਸਿਰਫ ਡੈਫੀਨੇਸ਼ਨ ਦਿੱਤੀ ਹੁੰਦੀ ਹੈ, ਰਿਐਲਿਟੀ ਤੁਹਾਨੂੰ ਜਦੋਂ ਹੌਲੀ-ਹੌਲੀ ਡੀਪਰ ਜਾਓਗੇ ਤੁਹਾਨੂੰ ਪਤਾ ਲੱਗਦਾ ਉਹਨੇ। ਸੋ ਇਹ ਸਾਰਾ ਹੈ AI ਦਾ ਹਿੱਸਾ ਹੀ। ਡੇਟਾ ਸਾਇੰਸ ਵਿੱਚ AI ਪਲੱਸ ਅਸੀਂ ਡੇਟਾ ਵਿਜ਼ੂਅਲਾਈਜ਼ੇਸ਼ਨ ਉਹ ਸਭ ਟੈਕਨੀਕਸ ਯੂਜ਼ ਕਰਦੇ ਹਾਂ, ਉਹ ਵੀ ਇੱਕ ਬਰੋਡਰ AI ਦਾ ਹਿੱਸਾ ਤੁਸੀਂ ਸਮਝ ਸਕਦੇ ਹੋ। ਡੇਟਾ ਸਾਇੰਸ ਦੇ ਰੋਲ ਬਹੁਤ ਸਾਰੇ ਲਾਈਕ ਐਗਜ਼ਿਸਟ ਕਰਦੇ ਨੇ, ਹੈ ਨਾ ਜੀ, ਓਕੇ। ਲੈਟਸ ਕੰਟੀਨਿਊ। ਜਿਵੇਂ ਆ ਪਲੋਟਿੰਗ ਆਪਾਂ ਕੀਤੀ ਸੀ, ਮੈਲ ਟੋਟਲੀ ਬਣਾ ਲਈ, ਡੇਟਾ ਸਾਇੰਸ ਦਾ ਹਿੱਸਾ ਹੈ। ਵੀ ਆਰ ਪਲੋਟਿੰਗ, ਵਿਜ਼ੂਅਲਾਈਜ਼ੇਸ਼ਨ, ਹੈ ਨਾ। ਹੁਣ ਜਦੋਂ ਆਪਾਂ ਰੀਅਲ AI ਦਾ ਕੋਡ ਲਿਖਦੇ ਹਾਂ, ਰੀਅਲ AI ਦੇ ਕੋਡ ਵਿੱਚ ਆਪਾਂ ਡੇਟਾ ਡਾਊਨਲੋਡ, ਉਹ ਸਭ ਡੇਟਾ ਕਲੀਨਿੰਗ ਵੀ ਕਰਦੇ ਹਾਂ, ਫਿਰ ਮਸ਼ੀਨ ਲਰਨਿੰਗ ਨਾਲ ਲਰਨ ਵੀ ਕਰਦੇ ਹਾਂ। ਜੇ ਡੇਟਾ ਕਲੀਨਿੰਗ ਹੈ ਉਹ ਸਭ ਡੇਟਾ ਸਾਇੰਸ ਦਾ ਹਿੱਸਾ ਹੈ। ਆਪਾਂ ਡੇਟਾ ਕਲੀਨਿੰਗ, ਡੇਟਾ ਨਾਰਮਲਾਈਜੇਸ਼ਨ, ਉਹ ਸਭ ਕੁਝ, ਹੈ ਨਾ। ਸੋ ਡੇਟਾ ਸਾਇੰਸ ਵਿੱਚ ਮਸ਼ੀਨ ਲਰਨਿੰਗ, ਡੇਟਾ ਦੇ ਕਲੀਨਿੰਗ, ਡੇਟਾ ਦੇ ਇਨਸਾਈਟਸ ਮਤਲਬ ਡਰੋ ਕਰਨਾ, ਜਿੰਨਾ ਵੀ ਪ੍ਰੋਸੈਸ ਹੈ ਉਹਨੂੰ ਆਪਾਂ ਡੇਟਾ ਸਾਇੰਸ ਕਹਿੰਦੇ ਨੇ। ਇਨਸਾਈਟਸ ਵਾਸਤੇ ਆਪਾਂ ਡੇਟਾ ਡਾਊਨਲੋਡ ਕਰਦੇ ਹਾਂ, ਕਲੀਨ ਕਰਦੇ ਹਾਂ, ਅਪਲੋਡ ਕਰਦੇ ਹਾਂ, ਫਿਰ ਫਾਈਨਲੀ ਡੇਟਾ ਤੋਂ ਲਰਨ ਵੀ ਕਰਦੇ ਹਾਂ, ਹੈ ਨਾ। ਸੋ ਡੇਟਾ ਸਾਇੰਸ ਇਜ਼ ML ਪਲੱਸ ਮੋਰ। ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ ਮਸ਼ੀਨ ਲਰਨਿੰਗ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ ਅਦਰ ਟੈਕਨੀਕਸ ਵੀ ਨੇ, ਰਾਈਟ। ਸੋ ਇਸ ਤਰ੍ਹਾਂ ਇਸ ਬਬਲ ਤੋਂ ਤੁਸੀਂ ਸਮਝ ਸਕਦੇ ਹੋ ਆਰਟੀਫਿਸ਼ੀਅਲ ਇੰਟੈਲੀਜੈਂਸ ਇੱਕ ਵੱਡਾ ਬਬਲ ਆ, ਮਸ਼ੀਨ ਲਰਨਿੰਗ ਉਹਦਾ ਇੱਕ ਛੋਟਾ ਹਿੱਸਾ ਆ, ਜਿਵੇਂ ਤੁਹਾਨੂੰ ਇੱਥੇ ਦਿਸ ਰਿਹਾ। ਜੋ ਡੇਟਾ ਸਾਇੰਸ ਹੈ ਉਹਦੇ ਚ ਮਸ਼ੀਨ ਲਰਨਿੰਗ ਵੀ ਆਉਂਦੀ ਹੈ, AI ਵੀ ਆਉਂਦੀ ਹੈ, ਕੁਝ ਹੋਰ ਚੀਜ਼ਾਂ ਵੀ ਆਉਂਦੀਆਂ ਨੇ, ਆਲਰਾਈਟ। ਲਾਈਕ ਡੇਟਾ ਸਾਇੰਸ ਵਿੱਚ ਅਸੀਂ AI ML ਤਾਂ ਯੂਜ਼ ਕਰਦੇ ਹੀ ਹਾਂ, ਆਰਟੀਫਿਸ਼ੀਅਲ ਇੰਟੈਲੀਜੈਂਸ ਯੂਜ਼ ਕਰਦੇ ਹਾਂ, ਮਸ਼ੀਨ ਲਰਨਿੰਗ ਵੀ ਯੂਜ਼ ਕਰਦੇ ਹਾਂ। ਮਸ਼ੀਨ ਲਰਨਿੰਗ AI ਦਾ ਖੁਦ ਇੱਕ ਛੋਟਾ ਹਿੱਸਾ ਹੈ, ਅਸੀਂ ਮਤਲਬ ਡੇਟਾ ਸਾਇੰਸ ਵਿੱਚ AI ਯੂਜ਼ ਕਰਦੇ ਹਾਂ, along with data operations, data cleaning, है ना, data visualize करना, वो सब कुछ, all right। इस फिगर ਨੂੰ ਕਿੰਨੇ ਬੱਚੇ ਸਮਝ ਪਾ ਰਹੇ ਨੇ? ਗਿਵ ਮੀ ਅ ਥੰਬਸ ਅਪ। ਇਹ ਥੋੜਾ ਇੰਪੋਰਟੈਂਟ ਕਨਸੈਪਟਸ ਨੇ, ਤੁਹਾਨੂੰ ਇਹ ਸਮਝ ਲੱਗੇਗਾ ਤੇ ਅਗਾ ਜੋ ਆਪਾਂ ਸਿੱਖਣ ਲੱਗੇ ਹਾਂ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਏਗਾ, all right। I will wait here for 10 more seconds। ਜੇ ਤੁਹਾਨੂੰ ਇਹ ਸਮਝ ਲੱਗ ਰਿਹਾ, just give me a thumbs up, okay।
मैं थोड़ा जिहा गूगल मीट की ऑडियंस का भी रिस्पॉन्स देखना कि उन्होंने किन्ने बच्चों को समझ लग रहा है। और लाइक साउंड्स गुड, ओके, लेट्स कंटिन्यू फर्दर। काफ़ी सिंपल कॉन्सैप्ट्स ने, पर जे चंगी तरह समझ लग जान तो तुहानूं काफ़ी चीज़ां काफ़ी आसान हो जांदियां ने। AI वड्डी अंबरेला आ इंटैलीजेंस मिमिक करन दा तरीका। इंटैलीजेंस मिमिक करने के कई तरीके हो सकते हैं। मशीन लर्निंग में ਅਸੀਂ डेटा तो लर्न करके इंटैलीजेंस मिमिक करते हैं। ਅਸੀਂ बाकी तरीके भी आज थोड़े ਜਿਹੇ हाई लैवल देखांगे। ऑलराइट, ਤੇ डेटा साइंस ਵਿੱਚ ਲਾਈਕ इंटैलीजेंस मिमिक ਕਰਨ ਦੇ ਨਾਲ ਅਸੀਂ डेटा साइंस ਨੂੰ विजुअलाइज भी करते हैं, इनसाइट्स ड्रॉ करते हैं, डेटा क्लीनिंग करते हैं, और सब कुछ करते हैं। ऑलराइट, ओके। फॉर एग्जांपल एक सिंपल AI ਜਿਵੇਂ मैं कह रहा ਇੱਥੇ ਆਪਾਂ डेटा तो लर्न नहीं कर रहे। ਸਿੰਪਲ ਜੀ AI ਆਪਾਂ ਹਿਊਰਿਸਟਿਕਸ ਨਾਲ ਰੂਲ ਬੇਸਡ ਸਿਸਟਮ ਬਣਾ ਸਕਦੇ ਹਾਂ। ਇਹ ਰੂਲ ਬੇਸਡ AI ਲਾਈਕ 1960s ਤੋਂ ਅਸੀਂ ਬਣਾਦੇ ਰਹੇ ਹਾਂ। ਤੁਸੀਂ ਜਦੋਂ ਵੀ ਲਾਈਕ ਕਿਸੇ AI ਐਕਸਪਰਟਸ ਨਾਲ ਗੱਲ ਕਰੋਗੇ ਤਾਂ AI ਇਜ਼ ਨਾਟ ਨਿਊ। ਪੁਰਾਣੀ AI ਵਿੱਚ ਅਸੀਂ ਡੇਟਾ ਤੋਂ ਲਰਨ ਨਹੀਂ ਕਰਦੇ ਸੀ, ਅਸੀਂ ਰੂਲ ਬੇਸਡ ਸਿਸਟਮ ਬਣਾ, ਜਿਵੇਂ ਪਾਈਥਨ ਦਾ ਰੂਲ ਬੇਸਡ ਸਿਸਟਮ ਹੈ, ਜਿਵੇਂ AI ਲੋਨ ਅਪਰੂਵਲ ਸਿਸਟਮ, ਜੋ ਬੈਂਕ ਦਾ ਲੋਨ ਅਪਰੂਵ ਕਰਨ ਵਾਲਾ ਸਿਸਟਮ ਕਿਸ ਤਰ੍ਹਾਂ ਦਾ ਹੋ ਸਕਦਾ ਹੈ। ਤੁਹਾਡੀ ਇਨਕਮ ਕਿੰਨੀ ਹੈ, ਤੁਹਾਡਾ ਕ੍ਰੈਡਿਟ ਸਕੋਰ ਕਿੰਨਾ ਹੈ, ਬੇਸਡ ਔਨ ਇਨਕਮ ਐਂਡ ਕ੍ਰੈਡਿਟ ਸਕੋਰ ਲੋਨ ਅਪਰੂਵ ਹੋ ਜਾਏਗਾ। ਇਨਕਮ ਸਪੋਜ਼ 50,000 ਤੋਂ ਜ਼ਿਆਦਾ ਹੈ, ਤੁਹਾਡਾ ਕ੍ਰੈਡਿਟ ਸਕੋਰ ਜ਼ਿਆਦਾ ਵਧੀਆ ਆ। ਜੇ ਇਨਕਮ ਤੁਹਾਡੀ ਘੱਟ ਹੈ, ਕ੍ਰੈਡਿਟ ਸਕੋਰ ਥੋੜਾ ਜਿਹਾ ਘੱਟ ਹੈ, ਤੇ ਲੋਨ ਰਿਵਿਊ ਚ ਚਲਾ ਜਾਂਦਾ ਆ, ਨਹੀਂ ਤਾਂ ਲੋਨ ਡਿਨਾਈ ਹੋ ਜਾਂਦਾ। ਇਹ ਆਪਾਂ ਐਗਜ਼ਾਮਪਲ ਕੱਲ ਰਨ ਕੀਤੀ ਸੀ ਨੋਟਬੁੱਕ ਵਿੱਚ। ਤੁਹਾਡੀ ਕੱਲ ਦੀ ਕਲਾਸ ਵਿੱਚ ਤੁਸੀਂ ਥੋੜਾ ਜਿਹਾ ਦੇਖਿਓ, ਲਾਸਟ ਤੇ ਆਪਾਂ ਨੋਟਬੁੱਕਸ ਵਿੱਚ ਰਨ ਕਰ ਰਹੇ ਸੀ। ਇਹ ਵੀ ਇੱਕ ਸਿੰਪਲ ਰੂਲ ਬੇਸਡ AI ਆ। ਹੁਣ ਇਹਦੇ ਚ ਆਪਾਂ ਲਰਨ ਨਹੀਂ ਕੁਝ ਕੀਤਾ, ਇਹਦੇ ਜੋ ਰੂਲਸ ਨੇ ਇੱਕ ਐਕਸਪਰਟ ਬਣਾਦਾ, ਜਿਵੇਂ ਇੱਕ ਬੈਂਕਿੰਗ ਦਾ ਐਕਸਪਰਟ ਹੁੰਦਾ ਨਾ, ਉਹਨੂੰ ਪਤਾ ਹੁੰਦਾ ਕਿੰਨੀ ਇਨਕਮ ਚਾਹੀਦੀ ਹੈ ਮਿਨੀਮਮ, ਤਾਂ ਕਿ ਇਹ ਬਣਾਈ ਕਿਵੇਂ ਜਾਂਦੀ ਹੈ। ਅਸੀਂ ਦੇਖਦੇ ਹਾਂ ਕਿ ਖਰਚਾ ਕਿੰਨਾ ਐਵਰੇਜ ਇੱਕ ਸਿਟੀ ਦਾ, ਉਸ ਖਰਚੇ ਤੋਂ ਬਾਅਦ ਕਿੰਨੀ ਇਨਕਮ ਹੋਣੀ ਚਾਹੀਦੀ ਹੈ, ਤੇ ਅਸੀਂ ਲੋਨ ਅਪਰੂਵ ਕਰ ਦਾਂਗੇ ਨਾ। ਇਹ ਸਾਰੇ ਰੂਲ ਇੱਕ ਐਕਸਪਰਟ ਬਣਾਦਾ ਹੈ, ਪਰ ਇਹ ਵੀ ਇੱਕ ਸਿੰਪਲ ਜੀ AI ਹੈ ਨਾ। ਜਿਵੇਂ ਚੈਟਬੋਟ ਦੇ ਰਿਸਪੌਂਸ ਵਾਲੀ ਆਪਾਂ ਕੱਲ ਐਗਜ਼ਾਮਪਲ ਦੇਖੀ ਸੀ, ਰੂਲ ਬੇਸਡ ਸਿਸਟਮ ਆ। ਇਫ ਯੂਜ਼ਰ ਇਨਪੁਟ ਹੈਲੋ ਹੋਏ ਤੇ ਯੂਜ਼ਰ ਨੇ ਹੈਲੋ ਲਿਖਿਆ ਤੇ ਹਾਈ देयर ਹਾਊ ਆਈ ਕੈਨ ਅਸਿਸਟ ਯੂ। ਜੇ ਯੂਜ਼ਰ ਨੇ ਬਾਏ ਲਿਖਿਆ ਤਾਂ ਓਕੇ ਗੁੱਡ ਬਾਏ ਹੈਵ ਅ ਗ੍ਰੇਟ ਡੇ। ਸਿੰਪਲ ਜਿਹਾ ਚੈਟਬੋਟ। ਇਸ ਤਰ੍ਹਾਂ ਦੇ ਚੈਟਬੋਟ ਅਸੀਂ 60 70 ਵਿੱਚ ਬਣਾਦੇ ਰਹੇ ਹਾਂ। ਤੁਸੀਂ ਐਲਾਈਜ਼ਾ ਬਾਰੇ ਪੜ੍ਹਿਓ ਇੰਟਰਨੈਟ ਤੇ। ਐਲਾਈਜ਼ਾ ਵਾਸ ਦ ਫਰਸਟ ਚੈਟਬੋਟ ਵਿਚ ਵੀ ਕ੍ਰੀਏਟਡ, ELIZA, ਓਕੇ। ਉਹ ਤੁਹਾਨੂੰ ਪਤਾ ਸਰਪ੍ਰਾਈਜ਼ ਹੋਵੇਗਾ ਕਿ ਐਲਾਈਜ਼ਾ ਕਿੰਨਾ ਸੋਹਣਾ, ਲਾਈਕ ਸਿਮਿਲਰ ਟੂ ਚੈਟ GPT ਵੀ 60 ਇਅਰਸ ਅਗੋ 70 ਇਅਰਸ ਅਗੋ ਵੀ ਇਸ ਤਰ੍ਹਾਂ ਚੱਲਦਾ ਸੀ। and that was how it's a rule based system, okay। but ਹੁਣ ਮਾਡਰਨ AI ਕਿਵੇਂ ਕਿਵੇਂ ਹੌਲੀ ਹੌਲੀ ਚੇਂਜ ਹੁੰਦੀ ਜਾਂਦੀ ਹੈ। ਓਕੇ, ਸੋ ਲੈਟ ਮੀ ਸਟਾਪ ਹੇਅਰ। ਤੁਹਾਡੇ ਚ ਕਿੰਨੇ ਬੱਚਿਆਂ ਨੂੰ ਸਿੰਪਲ ਰੂਲ ਬੇਸਡ ਸਿਸਟਮ ਦਾ ਕਨਸੈਪਟ ਸਮਝ ਲੱਗਿਆ? ਵੈਰੀ ਸਿੰਪਲ ਰੂਲ ਬੇਸਡ ਸਿਸਟਮ। give me a thumbs up on the YouTube chat ਜੇ ਤੁਹਾਨੂੰ ਸਿੰਪਲ ਰੂਲ ਬੇਸਡ ਸਿਸਟਮ ਦਾ ਕਨਸੈਪਟ ਸਮਝ ਲੱਗਿਆ। ਮੈਂ ਤੁਹਾਡੇ ਲਈ ਥੋੜਾ ਜਿਹਾ ਟਾਈਮ ਵੇਟ ਕਰਦਾ ਜਸਟ ਟੂ ਗੈਟ ਅ ਫੀਲ। ਜੇ ਤੁਹਾਨੂੰ ਰੂਲ ਬੇਸਡ ਸਿਸਟਮ ਸਮਝ ਨਹੀਂ ਲੱਗਿਆ ਸੋ ਰਾਈਟ ਇਨ ਦਾ ਚੈਟ, ਤੁਹਾਨੂੰ ਸਮਝ ਨਹੀਂ ਲੱਗਿਆ, ਯੂ ਡਿਡਨਟ ਅੰਡਰਸਟੂਡ, ਓਕੇ। ਬਟ ਤੁਸੀਂ ਇਸ ਤਰ੍ਹਾਂ ਸਮਝ ਸਕਦੇ ਹੋ ਜਿਵੇਂ ਆਪਣੇ ਰੂਲ ਹੁੰਦੇ ਨੇ, ਤੁਸੀਂ ਕਿੰਨੇ ਵਜੇ ਉੱਠਣਾ ਹੈ, ਕਿੰਨੇ ਵਜੇ ਰੋਟੀ ਖਾਣੀ ਆ, ਕਿੰਨੇ ਵਜੇ ਜਿਮ ਜਾਣਾ ਹੈ। ਸਿੰਪਲ ਜਿਹੇ ਰੂਲ ਤੁਸੀਂ ਬਣਾਏ ਹੁੰਦੇ ਆ। ਇਹ ਸਿੰਪਲ ਜਿਹੇ ਰੂਲ ਅਸੀਂ AI ਵਾਸਤੇ ਵੀ ਬਣਾ ਸਕਦੇ ਹਾਂ ਕਿ ਤੁਹਾਡਾ ਕ੍ਰੈਡਿਟ ਸਕੋਰ ਕਿੰਨਾ ਹੈ, ਤੁਹਾਡੀ ਸੈਲਰੀ ਕਿੰਨੀ ਹੈ, ਤੁਹਾਨੂੰ ਲੋਨ ਮਿਲੇਗਾ ਕਿ ਨਹੀਂ। AI ਇਸ ਤਰ੍ਹਾਂ ਬਣਾਈ ਜਾਂਦੀ ਸੀ। ਤੁਸੀਂ ਜੋ ਕੁਝ ਲਿਖਿਆ ਚੈਟ ਵਿੱਚ AI ਪੜ੍ਹ ਕੇ ਰਿਸਪੌਂਸ ਕਰ ਦਿੰਦੀ ਸੀ। ਸਿੰਪਲ ਮੈਚਿੰਗ ਰੂਲਸ ਹੈ ਨਾ। ਜਿਹੜੀ ਹੁਣ ਨਵੀਂ ਚੈਟ GPT ਹੈ ਉਹ ਥੋੜਾ ਅਲੱਗ ਤਰ੍ਹਾਂ ਕੰਮ ਕਰਦਾ, ਆਪਾਂ ਉਹ ਵੀ ਦੇਖਾਂਗੇ ਨੈਕਸਟ, ਓਕੇ। ਉਹ ਲਾਈਕ ਸਾਊਂਡਸ ਗੁੱਡ। ਸੋ ਲੈਟਸ ਕੰਟੀਨਿਊ ਫਰਦਰ। ਕਾਫੀ ਬੱਚਿਆਂ ਨੂੰ ਸਮਝ ਲੱਗਿਆ। फॉर एग्जाम्पल जो पुरानी AI साढ़े आसे पासे एग्जिस्ट करती है 15-20 ईयर्स की, लाइक ट्रैफिक लाइट कंट्रोल, एक सिंपल जी AI कह सकते हो, ऑटोमेटेड सिस्टम है। उनके रूल्स किस तरह होंगे ने, इफ देयर आर नो कार्स देन स्टे रेड, मतलब एल्स स्विच ग्रीन। जो कोई भी कार्स नहीं रेड का मतलब है कि पीपल कैन क्रॉस ऑन द स्ट्रीट, है ना। अपने इतने अक्सर टाइमिंग लगी होंगी है, बट काफ़ी कंट्रीज में इस तरह प्रैशर सेंसर्स नाल देख लेंगे ने कार है कि नहीं रोड पर, तो सेंसर ना डिटेक्ट हो जाता है ना। ये काफी वधिया जे सेंसर ना डिटेक्ट हो जाए कार नहीं है तो पीपल कैन क्रॉस द रोड, इट कैन ऑलवेज स्टे रेड एंड पीपल कैन जस्ट क्रॉस इट, है ना। ਸਿੰਪਲ ਜੀ AI ਅਸੀਂ ਯੂਜ਼ ਕਰਦੇ ਹਾਂ ਕਾਫੀ। ਈਮੇਲ ਸਪੈਮ ਫਿਲਟਰ ਜੋ ਪੁਰਾਣੇ ਹੁੰਦੇ ਸੀ, ਜੇ ਈਮੇਲ ਵਿੱਚ ਕੁਝ ਕੀਵਰਡ ਐਗਜ਼ਿਸਟ ਕਰਦੇ ਨੇ, ਜਿਵੇਂ ਈਮੇਲ ਵਿੱਚ ਐਗਜ਼ਿਸਟ ਕਰਦਾ ਹੈ ਫ੍ਰੀ, ਲੋਟਰੀ, ਮਨੀ, ਬੰਪਰ, ਸਮਥਿੰਗ, ਹੈ ਨਾ। ਐਸੇ ਕੀਵਰਡ ਹੁੰਦੇ ਨੇ ਜੋ ਪੁਰਾਣੀ AI ਸੀ ਲਾਈਕ 10-15 ਇਅਰਸ ਅਗੋ ਕੀਵਰਡ ਮੈਚਿੰਗ ਨਾਲ ਚੱਲਦੀ ਸੀ, ਲਾਈਕ ਫ੍ਰੀ ਵਰਡਸ, ਵਿਨ ਮਨੀ। ਇਹ ਮਤਲਬ ਸਪੈਮ ਈਮੇਲ these are like just trying to like ना पुरानी ईमेल्स। ਥਰਮੋਸਟੈਟ ਜੋ ਆਪਣੇ AC ਦੇ ਅੱਜ ਵੀ ਜੋ ਕੰਮ ਕਰਦੇ ਨੇ ਇਸੇ ਤਰ੍ਹਾਂ ਕੰਮ ਕਰਦੇ ਨੇ। ਸਿੰਪਲ ਜਿਹਾ ਰੂਲ ਬੇਸਡ ਸਿਸਟਮ ਹੈ। ਤੁਸੀਂ ਟੈਂਪਰੇਚਰ ਕੋਈ ਸੈੱਟ ਕਰਦੇ ਹੋ ਜਿਵੇਂ 20 ਡਿਗਰੀ ਸੈਲਸੀਅਸ, ਜੇ ਟੈਂਪਰੇਚਰ ਉਸ ਤੋਂ ਘੱਟ ਹੈ ਤੇ ਹੀਟ
ਮੋਸਟ ਯੂਰੋਪੀਅਨ ਕੰਟਰੀਜ਼ ਵਿੱਚ ਤੇ ਕੈਨੇਡਾ US ਵਿੱਚ ਹੀਟਰ ਕਾਫੀ ਚੱਲਦਾ ਹੈ ਕਿਉਂਕਿ ਕਾਫੀ ਕੋਲਡ ਰਹਿੰਦੀ ਹੈ। ਸਿੰਪਲ ਜਿਹਾ ਰੂਲ ਬੇਸ ਸਿਸਟਮ ਹੈ, ਥਰਮੋਸਟੈਟ ਨਾਲ ਚੱਲਦਾ ਹੈ। ਟਿਕ ਟੈਕ ਟੋ ਜਿਵੇਂ ਗੇਮ ਤੁਸੀਂ ਪੁਰਾਣੇ ਰੂਲ ਬੇਸ ਸਿਸਟਮ ਨਾਲ ਬਣਾ ਸਕਦੇ ਸੀ। ਜੇ ਇੱਕ ਤਰ੍ਹਾਂ ਤੁਸੀਂ ਖੇਡ ਕੇ ਪਲੇਅਰ ਵਿਨ ਕੀਤਾ ਤੇ ਨੈਕਸਟ ਟਾਈਮ ਉਸ ਚੀਜ਼ ਨੂੰ ਥੋੜਾ ਅਲੱਗ ਤਰ੍ਹਾਂ ਖੇਡੋ, ਹੈ ਨਾ। ਇਹ ਪੁਰਾਣੇ ਗੇਮਸ ਦੇ ਰੂਲਸ ਇਸ ਤਰ੍ਹਾਂ ਅਸੀਂ ਬਣਾਉਂਦੇ ਸੀ। ਓਕੇ, ਪ੍ਰਾਈਸ ਡਿਸਕਾਊਂਟ ਰਿਕਮੈਂਡੇਸ਼ਨ, ਤੁਸੀਂ ਇੱਕ ਚੀਜ਼ ਖਰੀਦਿਆ ਨਾਲ ਦੂਜੀ ਚੀਜ਼ ਰਿਕਮੈਂਡ ਕਰ ਦਿੰਦੇ ਸੀ। ਜਸਟ ਲੁੱਕ ਐਟ ਯਰ ਪ੍ਰੀਵੀਅਸ ਪਰਚੇਸ ਹਿਸਟਰੀ। ਸਿੰਪਲ ਜਿਹੇ ਸਿਸਟਮ, ਤੁਸੀਂ ਵਾਲਮਾਰਟ US ਵਿੱਚ ਜਾਂਦੇ ਹੋ ਜਾਂ ਇੰਡੀਆ ਵਿੱਚ ਆਪਣੇ ਇੱਥੇ ਵੀ ਬਿਗ ਸਟੋਰਸ ਨੇ, ਉਹ ਪੁਰਾਣੀ ਹਿਸਟਰੀ ਨਾਲ ਚੱਕ ਪਿਕ ਕਰ ਲੈਂਦੇ ਨੇ ਤੁਸੀਂ ਕੀ ਟੂਗੇਦਰ ਖਰੀਦਦੇ ਹੋ, ਹੈ ਨਾ। You don't need a very complex AI here. या parking assistant system, basic thermostat, or customer service chatbot जिवें आपां देखदे सी, if you message contain refund ਤੁਸੀਂ refund policy वगैरह ਦੱਸਦੇ ਹੋ। So these are the kind of older AI systems 15-20 years ago ਜਿਵੇਂ ਚੱਲਦੇ ਹੁੰਦੇ ਸੀ। ਇਹ AI systems ਹੌਲੀ ਹੌਲੀ ਚੇਂਜ ਹੋ ਰਹੇ ਨੇ। ਓਕੇ, ਕੁਝ ਸਿਸਟਮਸ ਜਿਵੇਂ ਟੈਂਪਰੇਚਰ ਦੇ ਸਿਸਟਮਸ, ਇਹ ਸਭ ਚੀਜ਼ਾਂ ਆਪਾਂ ਚੇਂਜ ਨਹੀਂ ਕਰਦੇ ਕਿਉਂਕਿ ਇਹ ਸਿੰਪਲ AI ਨਾਲ ਕੰਮ ਚੱਲਦਾ ਹੈ। ਵੀ ਡੋਂਟ ਨੀਡ ਵੈਰੀ ਕੰਪਲੈਕਸ AI ਟੂ ਡੂ ਦਿਸ। ਆਲਰਾਈਟ, ਸੋ ਜੋ ਪੁਰਾਣੀ AI ਸੀ ਰੂਲ ਬੇਸਡ ਸਿਸਟਮਸ ਲਈ, ਇਹ ਰੂਲਸ ਐਕਸਪਰਟ ਬਣਾਉਂਦੇ ਸੀ, ਹਿਊਮਨ ਹਿਊਰਿਸਟਿਕਸ ਜਿਵੇਂ ਕਹਿ ਲਓ। ਜੋ ਥਰਮੋਸਟੈਟ ਦਾ ਐਕਸਪਰਟ ਹੈ, ਜੋ ਬੈਂਕਿੰਗ ਦਾ ਐਕਸਪਰਟ ਹੈ, ਜੋ ਚੈਟਬੋਟ ਦਾ ਐਕਸਪਰਟ ਹੈ, ਕਸਟਮਰ ਸਰਵਿਸ ਦਾ ਐਕਸਪਰਟ ਹੈ, ਟ੍ਰੈਫਿਕ ਰੂਲਸ ਦਾ ਐਕਸਪਰਟ ਹੈ ਕਿ ਕਿੰਨੇ ਟਾਈਮ ਲਈ ਅਸੀਂ ਔਨ ਕਰਨਾ, ਕਿੰਨੇ ਟਾਈਮ ਲਈ ਆਫ ਕਰਨਾ, ਕਦੋਂ ਆਪਾਂ ਰੈੱਡ ਲਾਈਟ ਗ੍ਰੀਨ ਲਾਈਟ ਕਰਨੀ, ਐਕਸਪਰਟਸ ਰੂਲਸ ਬਣਾ ਦਿੰਦੇ ਸੀ। ਇਹ ਰੂਲ ਅਸੀਂ ਪਾਈਥਨ ਵਿੱਚ ਕੋਡ ਕਰ ਸਕਦੇ ਹਾਂ। ਮਾਡਰਨ AI ਡੇਟਾ ਡਰਿਵਨ AI। ਡੇਟਾ ਡਰਿਵਨ AI ਦਾ ਕੀ ਮਤਲਬ ਹੈ ਕਿ ਅਕਸਰ ਰੂਲ ਬੜੇ ਕੰਪਲੈਕਸ ਹੋ ਜਾਂਦੇ ਆ। ਜਦੋਂ ਬਹੁਤ ਕੰਪਲੈਕਸ ਸਿਸਟਮ ਹੋਏ, ਸਾਨੂੰ ਸਾਰੇ ਰੂਲ ਬਣਾਉਂਦੇ ਨਹੀਂ ਆਉਂਦੇ, ਸਾਨੂੰ ਪਤਾ ਵੀ ਨਹੀਂ ਹੁੰਦਾ ਕਿ ਰੂਲ ਇਸ ਤਰ੍ਹਾਂ ਕਿਸ ਤਰ੍ਹਾਂ ਦੇ ਰੂਲ ਚਾਹੀਦੇ ਨੇ। ਜਿਵੇਂ ਕੈਂਸਰ ਡਿਟੈਕਸ਼ਨ ਦਾ ਰੂਲ ਕਿਹੋ ਜਿਹਾ ਹੋਏਗਾ, ਕਾਫੀ ਕੰਪਲੈਕਸ ਹੈ। ਇਮੇਜਸ ਦੇ ਉੱਤੇ ਕੈਂਸਰ ਡਿਟੈਕਸ਼ਨ ਦਾ ਰੂਲ ਇੱਕ ਡਾਕਟਰ ਵੀ ਨੂੰ ਵੀ ਬਹੁਤ ਔਖਾ ਹੋ ਜਾਂਦਾ ਹੈ। ਡਾਕਟਰ ਨੇ ਪੜ੍ਹਿਆ ਹੋਇਆ ਹੈ, ਉਹਨੂੰ ਪਤਾ ਹੈ ਕਿ ਕਿਹੜੀ ਇਮੇਜਸ ਕੈਂਸਰ ਦੀ ਕਿਸ ਤਰ੍ਹਾਂ ਹੁੰਦੀ ਹੈ, ਬਟ ਰੂਲਸ ਬਣਾਉਣਾ ਬੜਾ ਔਖਾ ਹੋ ਜਾਂਦਾ ਹੈ। So that's where machine learning comes into picture, that we can actually automatically do things on the data itself. Humans rules नहीं बनाते। Okay, for example जो आप पहले first 2 second third lectures ਵਿੱਚ ਕਾਫੀ example देखी data driven AI systems, जो modern AI systems ਨੇ, machine learning ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਹਦੇ ਵਿੱਚ ਅਗੇਨ ਆਪਾਂ ਡੇਟਾ ਤੋਂ ਸ਼ੁਰੂ ਕਰਕੇ AI ਮਾਡਲ ਸਿਲੈਕਟ ਕਰਦੇ ਸੀ, ਸਿਲੈਕਸ਼ਨ ਆਫ AI ਨਿਊਰਲ ਨੈਟਵਰਕ, ਆਲਰਾਈਟ, ਐਂਡ ਅਸੀਂ ਟ੍ਰੇਨ ਕਰਦੇ ਹਾਂ। ਜੋ ਟ੍ਰੇਨਿੰਗ ਦੇ ਟਾਈਮ ਐਕਚੁਅਲੀ ਇਹ AI ਆਪਣੇ ਆਪ ਡਿਸੀਜਨਸ ਲਰਨ ਕਰ ਰਹੀ ਹੈ। ਦਿਸ ਇਜ਼ ਡੇਟਾ ਡਰਿਵਨ AI ਸਿਸਟਮ। ਐਂਡ ਫਿਰ ਅਸੀਂ ਟੈਸਟ ਕਰਕੇ ਪ੍ਰੈਡਿਕਟ ਕਰਕੇ ਦੇਖ ਰਹੇ ਸੀ। ਇਸ ਵਿੱਚ ਅਸੀਂ ਕੋਈ ਮੈਨੂਅਲੀ ਰੂਲ ਨਹੀਂ ਬਣਾਏ, ਹਿਊਮਨ ਨੇ ਹਿਊਰਿਸਟਿਕਸ ਨਹੀਂ ਪਾਏ। ਅਸੀਂ ਡਾਕਟਰ ਐਕਸਪਰਟ ਤੋਂ, ਕੈਂਸਰ ਐਕਸਪਰਟ ਤੋਂ ਰੂਲ ਨਹੀਂ ਸਿੱਖੇ, ਹੈ ਨਾ। ਇੱਥੇ ਰੂਲ AI ਨੇ ਆਪ ਲਾਈਕ ਡਿਸੀਜਨਸ ਲਰਨ ਕੀਤੀਆਂ। ਆਲਰਾਈਟ, ਤੁਸੀਂ ਮੈਨੂੰ YouTube ਵਿੱਚ ਥੰਬਸ ਅਪ ਕਰਕੇ ਦੱਸੋ ਜੇ ਤੁਹਾਨੂੰ ਵੀਡੀਓ ਕਲੀਅਰ ਸਮਝ ਆ ਰਹੀ ਹੈ, ਤੁਹਾਨੂੰ ਵੌਇਸ ਸਮਝ ਆ ਰਹੀ ਹੈ। ਜਸਟ ਗਿਵ ਮੀ ਅ ਥੰਬਸ ਅਪ। ਮੈਂ 10-15 ਸੈਕਿੰਡਸ ਵੇਟ ਕਰਦਾ। ਔਰ ਗੂਗਲ ਮੀਟ ਤੇ ਵੀ ਆਡੀਅנס ਜਸਟ ਗਿਵ ਮੀ ਅ ਥੰਬਸ ਅਪ ਇਫ ਯੂ ਆਰ ਏਬਲ ਟੂ ਹੀਅਰ ਮੀ ਕਲੀਅਰਲੀ। ਓਕੇ, ਆਈ ਥਿੰਕ ਇੱਕ ਦੋ ਬੱਚਿਆਂ ਨੂੰ ਡਿਸਟਰਬੈਂਸ ਹੋ ਰਹੀ ਹੈ ਤੇ ਉਹਨਾਂ ਦੇ ਮੈਸੇजेस ਮੈਂ ਦੇਖ ਰਿਹਾ। ਆਲਰਾਈਟ, ਓਕੇ, I'll wait for 10-15 seconds। ਜੇ ਬੱਚਿਆਂ ਨੂੰ ਵੌਇਸ ਜਾਂ ਵੀਡੀਓ ਕਲੀਅਰ ਆ ਰਹੀ ਹੈ ਤੇ ਅਸੀਂ ਅੱਗੇ ਕੰਟੀਨਿਊ ਕਰਦੇ ਹਾਂ। ਓਕੇ, ਓਕੇ, ਸੋ ਕਾਫੀ ਬੱਚਿਆਂ ਨੂੰ ਵੀਡੀਓ ਕਲੀਅਰ ਹੈ। ਸੋ ਲੈਟਸ ਕੰਟੀਨਿਊ ਫਰਦਰ। ਇਸ ਕਰਕੇ ਜੋ ਆਪਾਂ ਹੁਣ ਤੱਕ AI ਸਿੱਖੀ ਸੀ ਉਹ ਡੇਟਾ ਡਰਿਵਨ AI ਸੀ। ਅਸੀਂ ਰੂਲ ਬੇਸਡ AI ਬਣਾਣੀ ਨਹੀਂ ਸਿੱਖੀ। ਰੂਲ ਬੇਸਡ AI ਬਣਾਣੀ ਇਸ ਲਈ ਨਹੀਂ ਸਿੱਖੀ ਕਿਉਂਕਿ ਰੂਲ ਬੇਸਡ AI ਪੁਰਾਣੀ ਹੋ ਗਈ। ਹੁਣ ਅਸੀਂ ਡੇਟਾ ਡਰਿਵਨ AI ਵਿੱਚ, ਡੇਟਾ ਡਰਿਵਨ ਵਰਲਡ ਵਿੱਚ ਹਾਂ ਕਿਉਂਕਿ ਡੇਟਾ ਬਹੁਤ ਜ਼ਿਆਦਾ ਹੈ। ਆਪਾਂ ਏਜ ਆਫ ਇੰਟੈਲੀਜੈਂਸ ਦਾ ਕਨਸੈਪਟ ਸਿੱਖਿਆ ਸੀ ਕਿ ਏਜ ਆਫ ਡੇਟਾ ਇੰਟਰਨੈਟ ਕਨੈਕਟੀਵਿਟੀ ਤੋਂ ਬਾਅਦ ਅਸੀਂ ਇੰਟੈਲੀਜੈਂਸ ਦੀ ਏਜ ਵਿੱਚ ਹਾਂ ਜਿੱਥੇ ਸਾਨੂੰ ਰੂਲ ਬਣਾਣੇ ਨਹੀਂ ਪੈਂਦੇ। ਵੀ ਕੈਨ ਆਟੋਮੈਟਿਕਲੀ ਲਰਨ ਡਿਸੀਜਨਸ, ਹੈ ਨਾ। ਓਕੇ, ਸੋ ਐਵੋਲੂਸ਼ਨ ਆਫ AI ਵਿੱਚ ਥੋੜਾ ਡੀਪਰ ਅੱਗੇ ਜਾਂਦੇ ਹਾਂ। ਵੀ ਸਟਾਰਟਡ ਵਿਦ ਹਿਊਮਨ ਐਕਸਪਰਟ ਰੂਲਸ। ਜਿਵੇਂ ਪਹਿਲਾ ਐਲਾਈਜ਼ਾ ਰੋਬੋਟ ਤੁਸੀਂ ਦੇਖ ਰਹੇ ਹੋ, ਚੈਟਬੋਟ ਇਸ ਤਰ੍ਹਾਂ ਦਾ ਕੰਮ ਕਰਦਾ ਸੀ। Did you come to me because you are like not, I don't know, ਇਹ ਸਭ ਤੁਸੀਂ ਪੜੋਗੇ ਤਾਂ ਕਾਫੀ ਇੰਟੈਲੀਜੈਂਟਲੀ ਗੱਲ ਕਰ ਸਕਦਾ ਸੀ। ਓਕੇ, ਇਹ ਐਕਸਪਰਟ ਹਿਊਮਨ ਰੂਲਸ ਅਸੀਂ ਖੁਦ ਬਣਾਉਂਦੇ ਸੀ, ਅਸੀਂ ਕੋਡ ਕਰਦੇ ਸੀ। 60s ਦੀ AI ਓਵਰ ਟਾਈਮ ਅਸੀਂ AI ਬਣਾਈ ਜੋ ਆਟੋਮੈਟਿਕਲੀ ਡੇਟਾ ਤੋਂ ਰੂਲ ਬਣਾ ਸਿੱਖ ਲੈਂਦੇ ਸੀ। ਇਹ ਵੀ ਮਸ਼ੀਨ ਲਰਨਿੰਗ ਹੈ, ਪੁਰਾਣੀ ਮਸ਼ੀਨ ਲਰਨਿੰਗ ਹੈ। ਲਾਈਕ ਕ੍ਰੈਡਿਟ ਸਕੋਰ ਦਾ ਕਿੰਨਾ ਰੂਲ ਹੋਏਗਾ, ਅਪਰੂਵਲ ਡਿਸਅਪਰੂਵਲ, AI ਆਪਣੇ ਆਪ ਸਿੱਖ ਲੈਂਦੀ ਹੈ। ਸਾਨੂੰ ਇਹ ਰੂਲ ਬਣਾਉਣ ਦੀ ਜ਼ਰੂਰਤ ਨਹੀਂ ਪੈਂਦੀ। AI ਰੂਲ ਸਿੱਖ ਸਕਦੀ ਹੈ ਡੇਟਾ ਤੋਂ। ਫਿਰ ਅਸੀਂ AI ਬਣਾਈ ਜਿਹਨੂੰ ਰੂਲ ਸਿੱਖਣ ਦੀ ਜ਼ਰੂਰਤ ਨਹੀਂ, ਡਿਸੀਜਨਸ ਆਟੋਮੈਟਿਕਲੀ ਕਰ ਲੈਂਦੇ, ਜਿਹਨੂੰ ਆਪਾਂ ਨਿਊਰਲ ਨੈਟਵਰਕ ਕਹਿੰਦੇ ਹਾਂ। ਨਿਊਰਲ ਨੈਟਵਰਕ ਇੰਟਰਨਲੀ ਰੂਲਸ ਆਪਾਂ ਨੂੰ ਪਤਾ ਨਹੀਂ ਹੁੰਦੇ, ਕਾਫੀ ਕੰਪਲੈਕਸ ਹੁੰਦੇ ਨੇ। ਸੋ ਹਿਊਮਨ ਐਕਸਪਰਟ ਪਹਿਲਾ 60s ਵਾਲੀ AI ਆਟੋਮੈਟਿਕਲੀ ਲਰਨਸ ਰੂਲਸ ਫਰਮ ਡੇਟਾ।
ਇਹ ਵੀ ਮਸ਼ੀਨ ਲਰਨਿੰਗ ਦਾ ਹਿੱਸਾ ਹੈ। ਇਹ ਮਤਲਬ 10-15 ਸਾਲ ਪਹਿਲਾਂ ਅਸੀਂ ਐਵੇਂ ਕਰਦੇ ਸੀ। ਮਾਡਰਨ AI ਜੋ ਅੱਜ ਹੈ ਉਹ ਡਿਸੀਜਨ ਲਰਨ ਕਰਦੀ ਹੈ ਡੇਟਾ, ਕਾਫੀ ਸਮਾਰਟਰ ਡਿਸੀਜਨਸ। ਇਹਦੇ ਮੈਂ ਕੁਝ ਐਗਜ਼ਾਮਪਲਸ ਤੁਹਾਨੂੰ ਦਿਖਾਉਂਦਾ। ਓਕੇ, 올ਡ ਸਕੂਲ ਮਸ਼ੀਨ ਲਰਨਿੰਗ ਨੂੰ ਆਪਾਂ ਕਲਾਸੀਕਲ ਮਸ਼ੀਨ ਲਰਨਿੰਗ ਕਹਿੰਦੇ ਨੇ, ਜਿਵੇਂ ਡਿਸੀਜਨ ਟਰੀਜ਼ ਇਹ ਸਭ। ਤੁਹਾਡੇ ਚੋਂ ਕਿੰਨੇ ਬੱਚਿਆਂ ਨੂੰ 올ਡ ਸਕੂਲ ਮਸ਼ੀਨ ਲਰਨਿੰਗ ਲਾਈਕ ਡਿਸੀਜਨ ਟਰੀਜ਼, ਲੀਨੀਅਰ ਰਿਗਰੈਸ਼ਨ, ਸਪੋਰਟ ਵੈਕਟਰ ਮਸ਼ੀਨ ਦਾ ਪਤਾ ਹੈ? ਗਿਵ ਮੀ ਅ ਥੰਬਸ ਅਪ ਜੇ ਤੁਹਾਨੂੰ ਇਸ ਚੀਜ਼ ਦਾ ਪਤਾ ਹੈ। ਰਾਈਟ ਇਟ ਇਨ ਦਾ ਚੈਟ ਇਫ ਯੂ ਡੋਨਟ ਨੋ ਅਬਾਊਟ ਦਿਸ। ਓਕੇ, ਮੈਂ ਇੱਥੇ 10-15 ਸੈਕਿੰਡ ਵੇਟ ਕਰਦਾ ਕਿ ਤੁਹਾਡੇ ਚੋਂ ਕਿੰਨੇ ਬੱਚਿਆਂ ਨੂੰ ਇਸ ਮਸ਼ੀਨ ਲਰਨਿੰਗ ਦਾ ਪਤਾ ਹੈ, ਜਿਵੇਂ ਡਿਸੀਜਨ ਟਰੀਜ਼ ਪਾਉਂਦੇ ਸੀ। ਇਹ ਮਸ਼ੀਨ ਲਰਨਿੰਗ ਬੁੱਕਸ ਵਿੱਚ ਪੜ੍ਹਾਈ ਜਾਂਦੀ ਹੈ। ਮਾਡਰਨ ਮਸ਼ੀਨ ਲਰਨਿੰਗ ਦੇ ਬੁੱਕਸ ਹਾਲੇ ਅਪਡੇਟਡ ਕਾਫੀ ਪੁਰਾਣੀਆਂ ਨੇ, ਇਸ ਲਈ ਕਈ ਵਾਰੀ ਅਪਡੇਟ ਨਹੀਂ ਹੁੰਦੀਆਂ। ਬੁੱਕਸ ਵਿੱਚ ਕਾਫੀ 올ਡ ਸਕੂਲ ਮਸ਼ੀਨ ਲਰਨਿੰਗ ਪੜ੍ਹਾਈ ਜਾਂਦੀ ਹੈ ਜੇ ਤੁਸੀਂ ਕੋਰਸਸ ਕਰਦੇ ਹੋ ਸਕੂਲਸ ਵਗੈਰਾ ਵਿੱਚ। ਓਕੇ, ਸੋ ਕਾਫੀ ਸਾਰੇ ਬੱਚਿਆਂ ਨੂੰ ਨਹੀਂ ਪਤਾ। ਓਕੇ, ਆਲਰਾਈਟ, ਇੱਕ ਚੀਜ਼ ਇਹ ਵੀ ਆ ਕਿ ਇਹ ਵਾਲੀ ਮਸ਼ੀਨ ਲਰਨਿੰਗ ਅੱਜ ਆਪਾਂ ਯੂਜ਼ ਤਾਂ ਕਰਦੇ ਹਾਂ, ਪਰ ਇਹ ਮਸ਼ੀਨ ਲਰਨਿੰਗ ਲਾਈਕ ਇੰਨੀ ਵਧੀਆ ਨਹੀਂ ਹੈ। ਇਸ ਲਈ ਆਪਾਂ ਇਹ ਮਸ਼ੀਨ ਲਰਨਿੰਗ ਇੰਨਾ ਨਹੀਂ ਪੜ੍ਹ ਰਹੇ, ਆਪਾਂ ਮਾਡਰਨ ਡੀਪ ਲਰਨਿੰਗ ਪੜ੍ਹ ਰਹੇ ਹਾਂ, ਜੋ ਮੋਸਟ ਰੀਸੈਂਟ ਐਂਡ ਸਟੇਟ ਆਫ ਦੀ ਆਰਟ AI ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਸੋ ਜੋ ਨਿਊ ਫਾਰਮ ਆਫ ਮਸ਼ੀਨ ਲਰਨਿੰਗ ਹੈ, ਜਿਹਨੂੰ ਆਪਾਂ ਨਿਊਰਲ ਨੈਟਵਰਕਸ ਕਹਿ ਦਿੰਦੇ ਹਾਂ। ਨਿਊਰਲ ਨੈਟਵਰਕਸ ਨਾਲ ਅਸੀਂ ਚੈਟ GPT, OCR ਐਬਸਟ੍ਰੈਕਸ਼ਨ, ਕੋਲੈਬ ਨੋਟਬੁੱਕਸ ਵਿੱਚ ਆਪਾਂ ਨਿਊਰਲ ਨੈਟਵਰਕਸ ਬਹੁਤ ਸਾਰੇ ਬਣਾਏ। ਇਹਨੂੰ ਆਪਾਂ ਡੀਪ ਲਰਨਿੰਗ ਵੀ ਕਹਿ ਦਿੰਦੇ ਹਾਂ, ਜੋ ਨੋਰਮਲ ਨਿਊ ਫਾਰਮ ਆਫ ਮਸ਼ੀਨ ਲਰਨਿੰਗ। ਇਹਨੂੰ ਡੀਪ ਲਰਨਿੰਗ ਕਹਿੰਦੇ, ਨੂੰ ਆਪਾਂ ਕਲਾਸੀਕਲ ਮਸ਼ੀਨ ਲਰਨਿੰਗ ਕਹਿ ਦਿੰਦੇ ਹਾਂ, ਜਿਵੇਂ ਪੁਰਾਣੀ ਮਸ਼ੀਨ ਲਰਨਿੰਗ, ਤੇ ਨਵੀਂ ਵਾਲੀ ਨੂੰ ਡੀਪ ਲਰਨਿੰਗ ਕਹਿੰਦੇ ਆ, ਜਿਹਦੇ ਵਿੱਚ ਨਿਊਰਲ ਨੈਟਵਰਕਸ ਨੇ। ਇਹਨੂੰ ਡੀਪ ਕਿਉਂ ਕਹਿੰਦੇ ਆ? ਕਿਉਂਕਿ ਜਿਵੇਂ ਲੇਅਰ ਨਾ ਡੀਪਰ ਬਣ ਜਾਂਦੇ ਨੇ, ਫਸਟ ਲੇਅਰ, ਸੈਕੰਡ ਲੇਅਰ, ਥਰਡ ਲੇਅਰ, ਡੀਪ ਬਣਾ ਦਿੰਦੇ ਆ ਨਾ, ਕਾਫੀ ਡੀਪਰ ਚਲੇ ਜਾਂਦੇ ਨੇ ਨੋਟਸ, ਹੈ ਨਾ। ਇਹ ਚੈਟ GPT ਦੇ ਐਗਜ਼ਾਮਪਲ ਜਿੰਨੇ ਵੀ ਤੁਸੀਂ ਦੇਖਦੇ ਹੋ, ਤੁਸੀਂ ਜੋ ਵੀ AI ਯੂਜ਼ ਕਰਦੇ ਹੋ ਅੱਜ ਕੱਲ੍ਹ, ਮੋਸਟਲੀ ਉਹ ਡੀਪ ਲਰਨਿੰਗ ਹੈ। ਓਕੇ, ਸੋ 올ਡ ਮਸ਼ੀਨ ਲਰਨਿੰਗ ਵਿੱਚ ਰੂਲਸ AI ਸਿੱਖ ਸਕਦੇ, ਜਿਵੇਂ ਡਿਸੀਜਨ ਟਰੀ। ਮਾਡਰਨ ਮਸ਼ੀਨ ਲਰਨਿੰਗ ਜਿਵੇਂ ਡੀਪ ਲਰਨਿੰਗ ਹੈ। ਆਲਰਾਈਟ, ਕਿੰਨੇ ਬੱਚਿਆਂ ਨੂੰ ਇਹ ਸਮਝ ਲੱਗ ਗਿਆ ਕਿ ਆਪਾਂ ਜੋ ਸਿੱਖ ਰਹੇ ਹਾਂ ਉਹ ਡੀਪ ਲਰਨਿੰਗ ਸਿੱਖ ਰਹੇ ਹਾਂ? ਇਸ ਲਈ ਜੋ ਤੁਹਾਨੂੰ ਮੈਂ ਸਿਖਾਇਆ ਉਹ AI ਵਿੱਚ ਮਸ਼ੀਨ ਲਰਨਿੰਗ ਸੀ, ਮਸ਼ੀਨ ਲਰਨਿੰਗ ਵਿੱਚ ਵੀ ਡੀਪ ਲਰਨਿੰਗ ਸੀ, ਤੇ ਕੋਰਸ ਵਿੱਚ ਆਪਾਂ ਡੀਪ ਲਰਨਿੰਗ ਤੇ ਜ਼ਿਆਦਾ ਫੋਕਸ ਕੀਤਾ, ਜੋ ਲੇਟੈਸਟ AI ਹੈ। ਓਕੇ, ਲੈਟਸ ਕੰਟੀਨਿਊ। ਇੱਥੇ ਆਪਾਂ ਇੱਕ ਸਿੰਪਲ ਜੀ ਡੈਮੋ ਬਣਾਦੇ ਹਾਂ। ਇਸ ਡੈਮੋ ਦੇ ਨਾਲ ਮੈਂ ਤੁਹਾਨੂੰ ਕੁਝ ਕਨਸੈਪਟ ਸਿਖਾਉਂਦਾ ਹਾਂ ਕਿ ਆਪਾਂ ਇਸ ਡੈਮੋ ਨੂੰ ਸਿੰਪਲ AI ਬਣਾ ਦਈਏ ਤਾਂ ਕਿੰਨਾ ਰਿਜ਼ਲਟ ਹੋਏਗਾ, ਤੇ ਕੰਪਲੈਕਸ ਬਣਾਈਏ ਤਾਂ ਕੀ ਬਣੇਗਾ, ਹੈ ਨਾ। ਇੱਥੇ ਆਪਣਾ ਗੋਲ ਹੈ ਡਿਜਿਟ ਡਿਟੈਕਸ਼ਨ ਦਾ। ਜਿਵੇਂ ਫੋਟੋ ਖਿੱਚ ਕੇ ਉਹਦੇ ਚ ਕੀ ਹੈ, ਜਿਵੇਂ ਫੋਟੋ ਚ 5 ਹੈ, 0 ਹੈ, 4 ਹੈ, 1 ਹੈ। ਆਪਾਂ ਫੋਟੋ ਇਨਪੁਟ ਦਿਆਂਗੇ, AI ਆਪਾਂ ਨੂੰ ਦੱਸ ਦੇ ਕਿ ਕਿਹੜਾ ਡਿਜਿਟ ਹੈ। ਇਹਨੂੰ ਤੁਸੀਂ ਦੇਖ ਸਕਦੇ ਜਿਵੇਂ ਲਾਇਸੈਂਸ ਪਲੇਟ ਰੀਡਰਸ ਨੇ, ਹੈ ਨਾ, ਜਾਂ ਪੋਸਟ ਕਾਰਡ ਦੇ ਆਟੋਮੈਟਿਕਲੀ ਐਡਰੈਸ ਰੀਡਰਸ ਹੁੰਦੇ ਆ, ਪੋਸਟ ਕਾਰਡ ਉੱਤੇ ਕੀ ਲਿਖਿਆ ਹੋਇਆ, ਲਾਇਸੈਂਸ ਪਲੇਟ ਰੀਡਰਸ। OCR ਦੇ ਵੀ ਸਿੰਪਲ ਇਮੇਜ ਤੋਂ ਐਗਜ਼ਾਮਪਲ। ਇਸ ਤਰ੍ਹਾਂ ਆਪਾਂ ਇਸ ਦਾ ਕੰਪਲੈਕਸ ਰੂਪ ਹੈ ਉਹ ਡਿਜਿਟ ਲਰਨ ਕਰਨ ਦਾ ਲਾਈਕ ਕੰਪਲੈਕਸ ਰੂਪ ਹੈ। ਐਮਨਿਸਟ ਡੇਟਾ ਕਾਫੀ ਸਿੰਪਲ ਜਿਹਾ ਡੇਟਾ ਹੈ, ਆਪਾਂ ਇਹਦੇ ਤੇ ਕੰਮ ਕਰਦੇ ਹਾਂ, ਹੁਣੇ ਦੇਖਦੇ ਹਾਂ। ਓਕੇ, ਸੋ ਤੁਸੀਂ ਆਈ ਥਿੰਕ ਫਿਊਚਰ ਵਿੱਚ ਵੀ ਦੇਖੋਗੇ ਕਿ ਡਿਜਿਟ ਡਿਟੈਕਸ਼ਨ, OCR ਇਹ ਸਭ ਕੁਝ ਕਾਫੀ ਆਪਣੇ ਇੱਥੇ ਵੀ ਆ ਜਾਣਾ। ਹਾਲੇ ਵੱਡੇ ਸ਼ਹਿਰਾਂ ਵਿੱਚ ਲਾਇਸੈਂਸ ਪਲੇਟ ਰੀਡਰਸ ਲੱਗੇ ਹੁੰਦੇ ਨੇ, ਹੌਲੀ ਹੌਲੀ ਛੋਟੇ ਪਿੰਡਾਂ ਵਿੱਚ ਵੀ ਆ ਜਾਣੇ ਆ। ਜਸਟ ਵੇਟ ਫॉर ਫਿਊ ਮੋਰ ਇਅਰਸ। ਪਰ ਇਹ AI ਬਣਦੀ ਕਿਵੇਂ, ਆਪਾਂ ਉਹ ਦੇਖਦੇ ਹਾਂ ਨਾ। ਹੁਣ ਇਸ AI ਵਿੱਚ ਆਪਾਂ ਡਿਸੀਜਨਸ ਵੀ ਲਰਨ ਕਰ ਸਕਦੇ, ਜਿਵੇਂ ਡਿਸੀਜਨ ਟਰੀ ਇਸ ਤਰ੍ਹਾਂ ਹੋਏਗਾ ਕਿ ਪਿਕਸਲ ਦੀ ਵੈਲਿਊ ਦੇ ਉੱਤੇ, ਪਿਕਸਲ ਹੁੰਦੇ ਨੇ ਫੋਟੋ ਵਿੱਚ, ਹੈ ਨਾ, ਪਿਕਸਲ ਦੀ ਵੈਲਿਊ ਦੇ ਅਕੋਰਡਿੰਗ ਉਹ ਕਰਦਾ ਜਾਏਗਾ ਨਾ। ਇਸ ਤਰ੍ਹਾਂ ਡਿਸੀਜਨ ਲਰਨ ਕਰ ਲੇਗਾ, ਕਾਫੀ ਕੰਪਲੈਕਸ ਜਿਹਾ ਡਿਸੀਜਨ। ਫੋਟੋ ਦੇ ਡਿਸੀਜਨ ਲਰਨ ਕਰਨਾ ਬੜਾ ਔਖਾ ਹੁੰਦਾ, ਇਸ ਲਈ ਆਪਾਂ ਨੂੰ ਇਵੇਂ ਸਮਝ ਵੀ ਨਹੀਂ ਲੱਗਦੇ। AI ਲਰਨ ਕਰ ਲੈਂਦੀ ਹੈ, ਪਰ ਇਹ ਡਿਸੀਜਨ ਦੀ ਐਕੂਰੇਸੀ ਘੱਟ ਹੁੰਦੀ ਹੈ। ਇਸ ਲਈ ਅਸੀਂ ਨਿਊਰਲ ਨੈਟਵਰਕ ਕਰਦੇ ਹਾਂ। ਨਿਊਰਲ ਨੈਟਵਰਕ ਵਿੱਚ ਸਿੱਧਾ ਆਪਾਂ ਇਮੇਜ ਇਨਪੁਟ ਦੇਾਂਗੇ, ਉਹ ਆਊਟਪੁੱਟ ਦੇ ਦੇਗੀ। ਜਿਹੜੇ ਪੁਰਾਣੇ ਡਿਸੀਜਨਸ ਨੇ ਤੁਹਾਨੂੰ ਸਮਝ ਨਹੀਂ ਆ ਰਹੇ ਤਾਂ ਕੋਈ ਚੱਕਰ ਨਹੀਂ ਹੈ, ਡਰਨ ਦੀ ਜ਼ਰੂਰਤ ਨਹੀਂ ਹੈ। ਇਹ ਡਿਸੀਜਨ ਵਾਲੀ AI ਬਣਾਉਣੀ ਸੌਖੀ ਹੁੰਦੀ ਹੈ, ਇਹ ਡਿਸੀਜਨ ਸਮਝਣੇ ਬਹੁਤ ਔਖੇ ਹੁੰਦੇ ਆ, ਕਾਫੀ ਕੰਪਲੈਕਸ ਹੁੰਦੇ ਆ। ਓਕੇ, ਪਰ ਆਪਾਂ ਇਸ ਤਰ੍ਹਾਂ ਦੇ ਨਿਊਰਲ ਨੈਟਵਰਕ ਨੂੰ ਬਣਾ ਸਕਦੇ। ਆਪਾਂ ਇਹਨੂੰ ਰਨ ਕਰਦੇ ਹਾਂ, ਅਲੱਗ-ਅਲੱਗ ਤਰ੍ਹਾਂ ਦੀ AI ਦੇਖਦੇ ਹਾਂ ਐਗਜ਼ਾਮਪਲ ਨਾਲ, ਤੁਹਾਨੂੰ ਥੋੜਾ ਸਮਝ ਵੀ ਲੱਗੇਗਾ। ਓਕੇ, ਸੋ ਇਹ ਮੈਂ ਪਹਿਲਾਂ ਤਾਂ ਗੂਗਲ ਮੀਟ ਵਿੱਚ ਪੋਸਟ ਕਰ ਦੇਣਾ ਜੋ ਕੋਲੈਬ ਨੋਟਬੁੱਕ ਹੈ, ਔਰ ਇਸ ਨੂੰ ਮੈਂ WhatsApp ਚੈਟ ਵਿੱਚ ਵੀ ਪੇਸਟ ਕਰ ਦੇਣਾ। ਓਕੇ, ਕੋਲੈਬ ਨੋਟਬੁੱਕ ਜੋ ਆਪਣੀ ਅੱਜ ਦੀ ਹੈ। Alright. Or let me also put it on the YouTube live stream chat, so ਤੁਸੀਂ ਉੱਥੇ ਵੀ ਖੋਲ ਸਕਦੇ ਹੋ ਜੇ ਤੁਸੀਂ ਖੋਲਣਾ ਚਾਹੋ। Alright, so let's continue further.
ਓਕੇ, ਸੋ ਹੁਣ ਇਸ ਨੋਟਬੁੱਕ ਨੂੰ ਰਨ ਕਰਨ ਦਾ ਤਰੀਕਾ ਬਹੁਤ ਆਸਾਨ ਆ। ਤੁਸੀਂ ਰਨ ਟਾਈਮ ਲਾਈਕ ਕਨੈਕਟ ਕਰੋ, ਪਹਿਲਾਂ ਇੱਥੇ ਕਲਿੱਕ ਕਰਕੇ ਕਨੈਕਟਿੰਗ ਕਰਕੇ ਥੋੜਾ ਟਾਈਮ ਲੱਗੂਗਾ। ਫੋਨ ਤੇ ਵੀ ਤੁਸੀਂ ਕਨੈਕਟ ਕਰੋਗੇ ਪਹਿਲਾਂ, ਆਲਰਾਈਟ। ਕਨੈਕਸ਼ਨ ਕਰਨ ਤੋਂ ਬਾਅਦ ਤੁਸੀਂ ਰਨ ਟਾਈਮ ਰਨ ਆਲ ਕਰੋਗੇ ਤਾਂ ਇਹ ਰਨ ਹੋ ਜਾਏਗਾ, ਪਰ ਆਪਾਂ ਸੈਲ ਬਾਈ ਸੈਲ ਰਨ ਕਰਾਂਗੇ। ਪਹਿਲਾਂ ਤੁਸੀਂ ਦੇਖੋ ਕਿ ਆਪਾਂ ਇਹਨੇ 'ਚ ਨੰਪਾਈ ਯੂਜ਼ ਕਰ ਰਹੇ ਹਾਂ, ਮੈਟਪਲੋਟਲਿਬ ਯੂਜ਼ ਕਰ ਰਹੇ ਹਾਂ, ਸਾਈਕਿਟ-ਲਰਨ, ਐਸਕੇ-ਲਰਨ ਜਿਹਨੂੰ ਆਪਾਂ ਕਹਿੰਦੇ ਉਹ ਵੀ ਯੂਜ਼ ਕਰ ਰਹੇ ਹਾਂ। ਨੰਪਾਈ ਵਿੱਚ ਆਪਾਂ ਕਿਉਂਕਿ ਡੇਟਾ ਵਗੈਰਾ ਸੇਵ ਕਰਨਾ ਹੈ, ਮੈਟਪਲੋਟਲਿਬ ਨਾਲ ਆਪਾਂ ਪਲੋਟਿੰਗ ਕਰਨੀ ਆ, ਡੇਟਾ ਨੂੰ ਦੇਖਣਾ ਹੈ ਡਿਜਿਟਸ ਕਿਹੜੇ ਨੇ, ਹਨਾ। ਤੇ ਸਾਈਕਿਟ-ਲਰਨ ਨਾਲ ਆਪਾਂ ਅਲੱਗ-ਅਲੱਗ ML ਮਾਡਲਸ ਟ੍ਰੇਨ ਕਰਾਂਗੇ, ਸਿੰਪਲਰ ML ਮਾਡਲਸ। ਸੋ ਜੋ ਆਪਾਂ ਅੱਗਾ ਕਰਾਂਗੇ ਇਹ ਡੇਟਾ ਸਾਇੰਸ ਦਾ ਹਿੱਸਾ ਆ। ਜੇ ਆਪਾਂ ਡੇਟਾ ਲੋਡ ਕਰਦੇ ਆ, ਕਨਵਰਟ ਕਲੀਨ ਕਰਦੇ ਆ, ਸਪਲਿਟ ਇਨਟੂ ਟ੍ਰੇਨ ਟੈਸਟ, ਇਹ ਡੇਟਾ ਸਾਇੰਸ ਦਾ ਹਿੱਸਾ ਆ। ਕਾਫੀ ਬੱਚੇ ਪੁੱਛ ਰਹੇ ਸੀ ਕਿ ਡੇਟਾ ਸਾਇੰਸ ਕੀ ਹੈ। ਇਹ ਮਤਲਬ ਮਸ਼ੀਨ ਲਰਨਿੰਗ ਤੋਂ ਪਹਿਲਾਂ ਆਪਾਂ ਜੋ ਕਰਦੇ ਆ ਡੇਟਾ ਨਾਲ ਆਪਰੇਸ਼ਨਸ, ਉਹ ਡੇਟਾ ਸਾਇੰਸ ਦਾ ਹਿੱਸਾ ਆ। ਆਪਾਂ ਡੇਟਾ ਨੂੰ ਦੇਖਦੇ ਇਸ ਡੇਟਾ ਵਿੱਚ ਹੈ ਕੀ, ਇਸ ਡੇਟਾ ਨੂੰ ਡਾਊਨਲੋਡ ਕਰਕੇ ਦੇਖਦੇ ਹਾਂ, ਹਨਾ। ਆਪਾਂ ਐਮਨਿਸਟ ਡੇਟਾ ਡਾਊਨਲੋਡ ਕਰ ਰਹੇ ਹਾਂ, ਇਹਨੂੰ ਐਮਨਿਸਟ ਕਹਿੰਦੇ ਨੇ, ਡਿਜਿਟ ਦਾ ਡੇਟਾ ਸੈਟ ਹੈ। ਐਂਡ ਆਈ ਥਿੰਕ 50-60,000 ਪਲੱਸ ਇਮੇजेस ਨੇ। ਓਕੇ, ਤਾਂ ਡਾਊਨਲੋਡ ਕਰਨ ਤੇ ਥੋੜਾ ਜਿਹਾ ਟਾਈਮ ਲੱਗੂਗਾ। ਆਹ ਜੋ ਡੇਟਾ ਤੁਸੀਂ ਦੇਖ ਰਹੇ ਹੋ ਇਹ ਆਪਾਂ ਹੁਣੇ ਡਾਊਨਲੋਡ ਕੀਤਾ, ਆਲਰਾਈਟ। ਡਿਜਿਟਸ ਜੋ ਆਪਾਂ ਦੇਖ ਰਹੇ ਹਾਂ ਡੇਟਾ ਵਿੱਚ, ਟੂ ਹਿਊਮਨ ਰਿਟਨ ਨੇ ਤਾਂ ਤੁਹਾਨੂੰ 2 1 3 1 ਹੈ ਨਾ। ਤੇ ਇਸ ਲਈ ਹਿਊਮਨ ਰਿਟਨ ਡਿਜਿਟਸ ਤੇ ਵੀ AI ਬੜੀ ਆਸਾਨੀ ਨਾਲ ਬਣਾਈ ਜਾ ਸਕਦੀ ਹੈ, ਜੋ ਤੁਸੀਂ ਇੱਥੇ ਦੇਖ ਰਹੇ ਹੋ। ਓਕੇ, ਆਲਰਾਈਟ। ਫਾਈਨਲੀ ਆ ਜੋ ਆਪਾਂ ਡੇਟਾ ਨੂੰ ਨੋਰਮਲਾਈਜ਼ ਕਰ ਰਹੇ ਹਾਂ, ਤੁਸੀਂ ਜੋ ਇੱਥੇ ਦੇਖ ਰਹੇ ਹੋ ਉਹਦਾ ਥੋੜਾ ਸ਼ੇਪਸ ਵਗੈਰਾ ਚੇਂਜ ਕਰ ਰਹੇ। ਨੋਰਮਲਾਈਜੇਸ਼ਨ ਦਾ ਮਤਲਬ ਹੁੰਦਾ ਕਿ ਮੈਂ ਤੁਹਾਨੂੰ ਕਹਿ ਰਿਹਾ ਸੀ ਇਮੇਜ ਵਿੱਚ 0 to 255 ਹੁੰਦਾ, ਆਪਣੇ ਕੁਝ ਲੈਕਚਰਸ ਵਿੱਚ ਕੀਤਾ ਸੀ। ਆਪਾਂ 250 ਨਾਲ ਡਿਵਾਈਡ ਕਰਕੇ ਉਹਨੂੰ 0 to 1 ਕਰ ਦਿਆਂਗੇ ਸਕੇਲ ਨੂੰ। AI ਨੋਰਮਲਾਈਜੇਸ਼ਨ ਤੋਂ ਬਾਅਦ ਡੇਟਾ ਤੇ ਆਸਾਨੀ ਨਾਲ ਲਰਨ ਕਰ ਸਕਦੇ 0 to 1 ਵਿੱਚ, ਹੈ ਨਾ। ਤੁਸੀਂ ਨੋਰਮਲਾਈਜ਼ ਨਹੀਂ ਵੀ ਕਰੋਗੇ ਤਾਂ ਵੀ AI ਲਰਨ ਕਰ ਸਕਦੀ ਹੈ, ਪਰ ਜਦੋਂ ਡੇਟਾ ਇਮੇजेस ਹੁੰਦੇ ਨੇ, ਕੰਪਲੈਕਸ ਡੇਟਾ ਹੁੰਦਾ, ਅਸੀਂ ਅਕਸਰ ਨੋਰਮਲਾਈਜ਼ ਕਰਦੇ ਹਾਂ। ਇਸ ਡੇਟਾ ਵਿੱਚ ਲਾਈਕ 70,000 ਇਮੇजेस ਨੇ, 70,000 ਇਮੇजेस ਤੋਂ ਆਪਾਂ ਲਰਨ ਕਰਾਂਗੇ। ਡੇਟਾ ਨੂੰ ਟ੍ਰੇਨ ਟੈਸਟ ਵਿੱਚ ਸਪਲਿਟ ਕਰ ਲੈਣੇ ਆ, ਟ੍ਰੇਨਿੰਗ ਦਾ ਕੁਝ ਡੇਟਾ, ਟੈਸਟ ਦਾ ਕੁਝ ਡੇਟਾ ਰੱਖ ਲੈਣੇ ਆ। ਪਹਿਲਾਂ ਆਪਾਂ ਡਿਸੀਜਨ ਟਰੀ ਬਣਾਵਾਂਗੇ, ਸਿੰਪਲ AI। ਡਿਸੀਜਨ ਟਰੀ ਬਣਾਉਣ ਵਾਸਤੇ ਆਪਾਂ ਸਾਈਕਿਟ-ਲਰਨ ਤੋਂ ਡਿਸੀਜਨ ਟਰੀ ਕਲਾਸੀਫਾਇਰ ਟ੍ਰੇਨ ਕਰ ਰਹੇ ਹਾਂ। ਡਿਸੀਜਨ ਟਰੀ ਇਸ ਤਰ੍ਹਾਂ ਤੁਸੀਂ ਲਿਖੋਗੇ ਜਿਵੇਂ ਸਾਈਕਿਟ-ਲਰਨ ਦੀ ਲਾਇਬ੍ਰੇਰੀ ਤੋਂ ਇੰਪੋਰਟ ਕੀਤਾ ਤੇ ਉਹਨੂੰ ਥੋੜੇ ਜਿਹੇ ਪੈਰਾਮੀਟਰਸ ਦਿੱਤੇ ਹੋਏ ਨੇ, ਟ੍ਰੇਨਿੰਗ ਨਾਲ ਫਿੱਟ ਕਰਨਾ, ਜਿਵੇਂ ਕਹਿ ਰਹੇ ਸੀ AI ਲਰਨ ਕਰਦੀ ਹੈ। ਸਿੰਪਲ 2 ਲਾਈਨਾਂ ਵਿੱਚ ਡਿਸੀਜਨ ਟਰੀ ਟ੍ਰੇਨ ਹੋ ਜਾਏਗਾ। ਹੁਣ ਡਿਸੀਜਨ ਟਰੀ ਆਪਾਂ ਜ਼ਿਆਦਾ ਨਹੀਂ ਪੜ ਰਹੇ ਕਿਉਂਕਿ ਪੁਰਾਣੀ AI ਹੈ। ਮੈਂ ਇੱਥੇ ਤੁਹਾਨੂੰ ਬਣਾ ਕੇ ਦਿਖਾ ਰਿਹਾ ਕਿ ਇਸ AI ਨੂੰ ਆਪਾਂ ਦੇਖਦੇ ਹਾਂ ਕਿੰਨੀ ਕੁ ਵਧੀਆ ਹੈ, ਨਵੀਂ AI ਕਿੱਥੇ ਖੜੀ ਹੈ, ਇਹ ਕਿੱਥੇ ਖੜੀ ਹੈ, ਨਾ। ਆਪਾਂ ਡਿਸੀਜਨ ਟਰੀ ਟ੍ਰੇਨ ਕਰਦੇ ਹਾਂ, ਤੁਸੀਂ ਦੇਖੋਗੇ ਡਿਸੀਜਨ ਟਰੀ ਦੀ ਐਕੂਰੇਸੀ 66% ਹੈ। ਸੋ ਇਹ AI ਠੀਕ ਠਾਕ ਹੈ, ਪੁਰਾਣੀ AI ਇੰਨੀ ਵਧੀਆ ਨਹੀਂ ਹੈ। ਆ ਜਿਹੜੇ ਡਿਸੀਜਨ ਇਹਨੇ ਲਰਨ ਕੀਤੇ, ਇਸ ਲਈ ਇਹਨੂੰ ਟਰੀ ਕਹਿ ਦਿੰਦੇ ਨੇ, ਕਿਉਂਕਿ ਤੁਸੀਂ ਦੇਖੋਗੇ ਨਾ ਤੇ ਇਹਦੇ ਡਿਸੀਜਨ ਤੁਸੀਂ ਦੇਖੋਗੇ ਤਾਂ ਜਿਵੇਂ ਟਰੀ ਦੀ ਤਰ੍ਹਾਂ ਜਾਂਦਾ ਨਾ, ਥੱਲੇ ਲੀਵਸ ਬੰਦੇ ਜਾਂਦੇ ਆ, ਜਿਵੇਂ ਇਨਵਰਟਰ ਟਰੀ ਹੈ ਨਾ, ਜਿਵੇਂ ਟਰੰਕ ਰੂਟ ਹੁੰਦਾ ਤੇ ਉੱਤੇ ਪੱਤੇ ਲੱਗੇ ਹੋਏ ਨੇ, ਇਸ ਲਈ ਇਹਨੂੰ ਡਿਸੀਜਨ ਟਰੀ ਕਹਿ ਦਿੰਦੇ ਆਪਾਂ, ਆਲਰਾਈਟ। ਪਰ ਇਹ ਪੁਰਾਣੀ AI ਠੀਕ ਠਾਕ ਐਕੂਰੇਟ ਹੈ, ਇਮੇजेस ਉਤੇ ਨਹੀਂ ਚੱਲਦੀ, ਜਦੋਂ ਡੇਟਾ ਕੰਪਲੈਕਸ ਹੋ ਜਾਂਦਾ ਹੈ ਤੇ ਇਹ ਨਹੀਂ ਚੱਲਦੀ। ਓਕੇ, ਆਪਾਂ ਥੋੜਾ ਸਿੰਪਲ AI ਬਣਾ ਦਿਆਂ, ਸਿੰਪਲ ਜਿਹਾ ਨਿਊਰਲ ਨੈਟਵਰਕ ਬਣਾ ਦਿਆਂ, MLP ਨੂੰ ਕਹਿੰਦੇ, ਸਿੰਪਲ ਜਿਹਾ ਨਿਊਰਲ ਨੈਟਵਰਕ। ਇਹਨੂੰ ਆਪਾਂ ਟ੍ਰੇਨ ਕਰਦੇ ਹਾਂ। ਇਹ ਨਿਊਰਲ ਨੈਟਵਰਕ ਕਿਵੇਂ ਬਣਦਾ ਹੈ ਆਪਾਂ ਅਗਲੇ ਕੁਝ ਲੈਕਚਰਸ ਵਿੱਚ ਹੋਰ ਡਿਟੇਲ ਵਿੱਚ ਪੜਾਂਗੇ, ਪਰ ਇੱਥੇ ਆਪਾਂ ਟੈਂਸਰਫਲੋ ਨਾਲ ਬਣਾ ਰਹੇ ਹਾਂ। ਟੈਂਸਰਫਲੋ ਤੇ ਕੀਰਾਸ ਲਾਇਬ੍ਰੇਰੀਜ਼ ਨਾਲ ਆਪਾਂ ਨਿਊਰਲ ਨੈਟਵਰਕ ਟ੍ਰੇਨ ਕਰ ਸਕਦੇ ਹਾਂ। ਆਪਾਂ ਸਿੰਪਲ ਜਿਹਾ ਨਿਊਰਲ ਨੈਟਵਰਕ ਟ੍ਰੇਨ ਕੀਤਾ, 92% ਐਕੂਰੇਟ ਹੈ। ਤੁਸੀਂ ਦੇਖਿਆ ਡਿਸੀਜਨ ਟਰੀ 66% ਹੀ, ਨਿਊਰਲ ਨੈਟਵਰਕ ਸਿੰਪਲ ਜਿਹਾ 92%। ਇਸ ਲਈ ਜੋ ਮਾਡਰਨ AI ਹੈ ਉਹ ਕਾਫੀ ਵਧੀਆ ਐਕੂਰੇਟ ਹੈ। ਉਹਨੂੰ ਤੁਸੀਂ ਇਨਪੁਟ ਇਮੇजेस ਦਿੱਤੀ, ਉਹਨੇ ਵਧੀਆ ਲਰਨ ਕਰ ਲਿਆ। ਆਪਾਂ ਸਪੈਸ਼ਲਾਈਜ਼ਡ ਨਿਊਰਲ ਨੈਟਵਰਕ ਬਣਾ ਸਕਦੇ ਹਾਂ ਜਿਹੜਾ ਇਮੇजेस ਉੱਤੇ ਕੰਮ ਕਰਦਾ ਹੈ, ਹੈਨਾ। ਇਹ ਨਿਊਰਲ ਨੈਟਵਰਕ ਕਿਵੇਂ ਬਣਦਾ ਹੈ? ਇਹ ਨਿਊਰਲ ਨੈਟਵਰਕ ਜਿਵੇਂ ਕਿ ਆਪਣੀ ਅੱਖਾਂ ਕੰਮ ਕਰਦੀਆਂ ਨੇ ਨਾ, ਉਸ ਤਰ੍ਹਾਂ ਦੀਆਂ ਲੇਅਰਸ, ਜਿਵੇਂ ਕਨਵੋਲੂਸ਼ਨ ਨਿਊਰਲ ਨੈਟਵਰਕ ਜੋ ਲੇਅਰਸ ਹੁੰਦੀਆਂ ਨੇ, ਇਮੇजेस ਵਾਸਤੇ ਸਪੈਸ਼ਲੀ ਡਿਜ਼ਾਈਨ ਨੇ। ਇਹ ਨਿਊਰਲ ਨੈਟਵਰਕ ਆਪਾਂ ਬਣਾ ਰਹੇ ਹਾਂ। ਇਹ ਲੇਅਰਸ ਦਾ ਕਨਸੈਪਟ ਮੈਂ ਤੁਹਾਨੂੰ ਅਗਲੀ ਕੁਝ ਕਲਾਸਿਸ ਵਿੱਚ ਸਮਝਾਉਂਗਾ। ਹਾਲੇ ਤੱਕ ਆਪਾਂ ਡੇਟਾ ਪਾਈਥਨ ਦੀ ਕੋਡਿੰਗ ਸਿੱਖੀ ਹੈ, ਲੇਅਰਸ ਦਾ ਕਨਸੈਪਟ, ਨਿਊਰਲ ਨੈਟਵਰਕ ਦਾ ਕਨਸੈਪਟ ਹਾਲੇ ਆਪਾਂ ਨਹੀਂ ਕਵਰ ਕੀਤਾ, ਸੋ ਡੋਂਟ ਵਰੀ। ਇੱਥੇ ਆਪਾਂ ਥੋੜਾ AI ਦਾ ਐਵੋਲੂਸ਼ਨ ਦੇਖ ਰਹੇ ਹਾਂ ਤੇ ਲੇਅਰਸ ਦੇ ਕਨਸੈਪਟ ਨੂੰ ਅਗਾ ਆਪਾਂ ਨਿਊਰਲ ਨੈਟਵਰਕਸ ਨੂੰ ਡੀਪਰ ਸਮਝਾਂਗੇ। ਓਕੇ, ਪਰ ਇਸ ਸਪੈਸ਼ਲਾਈਜ਼ਡ ਨਿਊਰਲ ਨੈਟਵਰਕ ਬਣਾ ਕੇ ਆਪਾਂ ਟ੍ਰੇਨ ਕਰਦੇ ਹਾਂ। ਇਹਨੂੰ ਟ੍ਰੇਨਿੰਗ ਕਰਦੇ ਕੁਝ ਸੈਕਿੰਡਸ ਲੱਗਣਗੇ ਕਿਉਂਕਿ ਮਾਡਲ ਕਾਫੀ ਵੱਡਾ ਆ, ਪਰ ਆਪਾਂ ਦੇਖਾਂਗੇ ਕਿ ਇਹ ਨਿਊਰਲ ਨੈਟਵਰਕ ਕਿੰਨਾ ਐਕੂਰੇਟ ਹੈ, ਹੈਨਾ। ਸਿੰਪਲ ਨਿਊਰਲ ਨੈਟਵਰਕ 92% ਸੀ, ਆਲਰਾਈਟ। ਇਹ ਨਿਊਰਲ ਨੈਟਵਰਕ ਕਿੰਨਾ ਐਕੂਰੇਟ ਆਪਾਂ ਉਹ ਦੇਖਦੇ ਹਾਂ। ਓਕੇ, ਆਲਰਾਈਟ। ਥੋੜਾ ਜਿਹਾ ਟਾਈਮ ਹੋਰ ਦਿੰਦੇ ਆ। ਇਫ 5 ਵਾਰੀ ਰਿਵਾਈਜ਼ ਕਰ ਲਿਆ, ਜਿਵੇਂ 5 ਵਾਰੀ ਟ੍ਰੇਨ ਕਰ ਰਹੇ ਆਪਾਂ ਸਾਰੇ ਡੇਟਾ ਤੇ।
ਤੇ ਇਹ ਸਪੈਸ਼ਲਾਈਜ਼ਡ ਨਿਊਰਲ ਨੈਟਵਰਕ 96% ਐਕੂਰੇਟ। ਆਪਾਂ ਸਾਰੇ AI ਨੂੰ ਕੰਪੇਅਰ ਕਰੀਏ, ਸਿੰਪਲ ਜਿਹਾ ਡਿਸੀਜਨ ਟਰੀ 66% ਐਕੂਰੇਟ ਸੀ, ਨਿਊਰਲ ਨੈਟਵਰਕ ਆਪਾਂ ਸਿੰਪਲ ਬਣਾਇਆ 92% ਐਕੂਰੇਟ ਸੀ, ਸਪੈਸ਼ਲਾਈਜ਼ਡ ਨਿਊਰਲ ਨੈਟਵਰਕ ਬਣਾਇਆ ਉਹ 96% ਐਕੂਰੇਟ ਸੀ। ਇਸ ਲਈ AI ਜੋ ਮਾਡਰਨ AI ਬਹੁਤ ਜ਼ਿਆਦਾ ਐਕੂਰੇਟ ਹੈ। ਜੋ ਸਪੈਸ਼ਲਾਈਜ਼ਡ ਨਿਊਰਲ ਨੈਟਵਰਕ ਆਪਾਂ ਬਣਾਉਂਦੇ ਆ ਉਹ ਇਮੇਜਸ ਨੂੰ, ਬੜੇ ਕੰਪਲੈਕਸ ਇਮੇਜਸ ਨੂੰ ਸਮਝਣ ਦੀ ਕੈਪੇਬਿਲਿਟੀ ਰੱਖਦਾ ਹੈ। ਡਿਸੀਜਨ ਟਰੀ ਵਿੱਚ ਆਪਾਂ ਡਿਸੀਜਨਸ ਲਰਨ ਕਰਦੇ ਸੀ, ਉਹ AI ਡਿਸੀਜਨ ਲਰਨ ਕਰਦੀ ਕਰਦੀ ਕਾਫੀ ਹਾਈਲੀ ਇਨਐਕੂਰੇਟ ਹੋ ਜਾਂਦੀ ਹੈ ਜੇ ਡੇਟਾ ਬੜਾ ਕੰਪਲੈਕਸ ਹੋਏ, ਕਿਉਂਕਿ ਇਮੇਜਸ ਉੱਤੇ ਡਿਸੀਜਨ ਲਰਨ ਕਰਨਾ, ਸੈਂਸਰੀ ਡੇਟਾ ਉੱਤੇ ਡਿਸੀਜਨ ਲਰਨ ਕਰਨਾ, ਟੈਕਸਟ ਉੱਤੇ ਡਿਸੀਜਨ ਲਰਨ ਕਰਨਾ ਬੜਾ ਔਖਾ ਹੋ ਜਾਂਦਾ ਹੈ। ਆਲਰਾਈਟ, ਕਿੰਨੇ ਬੱਚਿਆਂ ਨੂੰ ਹਾਈ ਲੈਵਲ ਤੇ ਕਨਸੈਪਟ ਸਮਝ ਲੱਗੇ? ਗਿਵ ਮੀ ਅ ਥੰਬਸ ਅਪ ਕਿ ਸਿੰਪਲ AI, ਪੁਰਾਣੀ AI ਇੰਨੀ ਵਧੀਆ ਨਹੀਂ ਚੱਲਦੀ, ਮਾਡਰਨ AI ਕਾਫੀ ਵਧੀਆ ਚੱਲਦੀ, ਜਿਵੇਂ ਤੁਹਾਡੇ ਸਾਹਮਣੇ ਆਪਾਂ ਹੁਣੇ ਦੇਖਿਆ। ਗਿਵ ਮੀ ਥੰਬਸ ਅਪ ਜੇ ਤੁਹਾਨੂੰ ਇਹ ਕਨਸੈਪਟ ਸਮਝ ਲੱਗਿਆ। ਓਕੇ, ਤੁਸੀਂ ਕੋਲੈਬ ਨੋਟਬੁੱਕ ਆਪਣੇ ਫ੍ਰੀ ਟਾਈਮ ਵਿੱਚ ਦੁਬਾਰਾ ਰਨ ਕਰਿਓ, ਕਾਫੀ ਇੰਟਰਸਟਿੰਗ ਆਈ ਥਿੰਕ ਰਿਜ਼ਲਟਸ ਨੇ, ਤੁਸੀਂ ਦੁਬਾਰਾ ਰਨ ਕਰਕੇ ਤੁਹਾਨੂੰ ਕਾਫੀ ਮਜ਼ਾ ਵੀ ਆਊਗਾ। ਇਹ AI ਤੁਸੀਂ ਟ੍ਰੇਨ ਵੀ ਕਰ ਸਕਦੇ ਹੋ। ਸੋ ਆਲਰਾਈਟ, ਮੈਂ ਅੱਗੇ ਕੁਝ ਚੀਜ਼ਾਂ ਡਿਸਕਸ ਕਰਨੀਆਂ ਨੇ, ਪਰ ਮੈਂ ਫੀਡਬੈਕ ਫਾਰਮ ਸ਼ੇਅਰ ਕਰ ਦੇਣਾ ਗੂਗਲ ਮੀਟ ਤੇ ਵੀ, ਔਰ ਮੈਂ WhatsApp ਗਰੁੱਪਸ ਵਿੱਚ ਵੀ ਫੀਡਬੈਕ ਫਾਰਮ ਸ਼ੇਅਰ ਕਰ ਦੇਣਾ ਤਾਂ ਕਿ ਤੁਸੀਂ ਫੀਡਬੈਕ ਵੀ ਪੈਰਲਲੀ ਦੇ ਸਕੋ। ਕੁਝ ਬੱਚਿਆਂ ਕੋਲ ਸ਼ਾਇਦ ਫੀਡਬੈਕ ਦਾ ਟਾਈਮ ਲਾਸਟ ਵਿੱਚ ਘੱਟ ਹੁੰਦਾ ਹੈ। ਓਕੇ, feedback form for today. Okay. और मैं फीडबैक फॉर्म यूट्यूब पे लाइव स्ट्रीम में भी पेस्ट कर देना। ओके, ऑलराइट, ओके। फाइनली आई थिंक इस क्लास का कंक्लूजन में एक्चुअली कुछ चीज़ें दसना चाहना। सो कंक्लूजन में ਅਸੀਂ ਇਸ ਸਲਾਈਡ ਤੇ ਦੁਬਾਰਾ ਆਨੇ ਹਾਂ। ਓਕੇ, ਕਿ ਅਸੀਂ ਜੋ ਪੁਰਾਣੀ AI ਬਣਾਦੇ ਸੀ, ਅਸੀਂ ਰੂਲਸ ਹਿਊਮਨ ਖੁਦ ਲਿਖਦਾ ਸੀ। ਫਿਰ ਜੋ ਆਪਾਂ ਉਸ ਤੋਂ ਬਾਅਦ AI ਬਣਾਈ, AI ਨੂੰ ਅਸੀਂ ਕਿਹਾ ਤੁਸੀਂ ਰੂਲ ਸਿੱਖੋ, ਆਟੋਮੈਟਿਕਲੀ AI ਰੂਲ ਸਿੱਖਦੇ, ਜਿਵੇਂ ਆਪਾਂ ਡਿਸੀਜਨ ਟਰੀ ਹੁਣੇ ਦੇਖਿਆ। ਇਹ ਰੂਲਸ ਵਾਲੀ AI ਦੀ ਐਕੂਰੇਸੀ ਘੱਟ ਹੁੰਦੀ ਹੈ, ਹਿਊਮਨ ਹਿਊਰਿਸਟਿਕ ਦੀ ਵੀ ਐਕੂਰੇਸੀ ਇੰਨੀ ਜ਼ਿਆਦਾ ਨਹੀਂ ਹੈ। ਇੱਕ ਸਰਟਨ ਲਿਮਿਟ ਤੋਂ ਬਾਅਦ ਹਿਊਮਨ ਹਿਊਰਿਸਟਿਕ ਨਹੀਂ ਚੱਲ ਪਾਉਂਦੇ। ਜੋ AI ਰੂਲ ਸਿੱਖਦੀ ਆਪਾਂ ਦੇਖਿਆ ਉਹਦੀ 66% ਐਕੂਰੇਸੀ ਸੀ। ਜੋ ਆਟੋਮੈਟਿਕਲੀ ਡਿਸੀਜਨਸ ਲਰਨ ਕਰਦੀ ਉਹ 90+% ਐਕੂਰੇਟ ਹੈ। ਸਿੰਪਲ ਜੇ ਨਿਊਰਲ ਨੈਟਵਰਕ ਇਜ਼ 92% ਐਕੂਰੇਟ। ਇਸ ਲਈ ਜੋ ਮਾਡਰਨ AI ਹੈ ਸਾਰੀ ਇਸ ਤਰ੍ਹਾਂ ਦੀ ਡਿਸੀਜਨ ਮੇਕਿੰਗ AI ਹੈ ਜੋ ਕੰਪਲੈਕਸ ਨਿਊਰਲ ਨੈਟਵਰਕਸ ਯੂਜ਼ ਕਰਦੀ ਹੈ, ਜਿਹਨੂੰ ਆਪਾਂ ਡੀਪ ਲਰਨਿੰਗ ਵੀ ਕਹਿ ਦਿੰਦੇ ਆ, ਹੈ ਨਾ। ਜਿਹਦੇ ਚੈਟ GPT, OCR, ਕੋਲੈਬ ਨੋਟਬੁੱਕਸ, ਜਿਵੇਂ ਨਿਊਰਲ ਨੈਟਵਰਕ ਜੋ ਆਪਾਂ ਚਲਾ ਰਹੇ ਹਾਂ ਉਹ ਸਾਰਾ ਡੀਪ ਲਰਨਿੰਗ ਦਾ ਕੰਸੈਪਟ ਹੈ। ਇਸ ਡੀਪ ਲਰਨਿੰਗ ਦੇ ਨਿਊਰਲ ਨੈਟਵਰਕਸ ਕਾਫੀ ਮਿਮਿਕਡ ਨੇ, ਜਿਵੇਂ ਆਪਾਂ ਹਿਊਮਨ ਲਰਨ ਕਰਦਾ ਹੈ, ਕਾਫੀ ਕੁਝ ਉੱਥੋਂ ਮੋਟੀਵੇਸ਼ਨ ਹੈ। ਪਰ ਮੈਥਮੈਟਿਕਸ ਇਹਦਾ ਥੋੜਾ ਕੰਪਲੈਕਸ ਚੱਲਦਾ ਹੈ। ਆਪਾਂ ਇਸ ਕੋਰਸ ਵਿੱਚ ਜ਼ਿਆਦਾ ਮੈਥਮੈਟਿਕਸ ਨਹੀਂ ਕਰ ਰਹੇ। ਮੇਰਾ ਦਿਲ ਹੈ ਕਿ ਤੁਹਾਨੂੰ ਬਣਾਉਣਾ ਆ ਜਾਏ, ਤੁਸੀਂ ਬਣਾਉਣਾ ਸਿੱਖ ਲਓ, ਫਿਰ ਐਡਵਾਂਸ ਬੈਚਸ ਵਿੱਚ ਤੁਹਾਨੂੰ ਮੈਥਮੈਟਿਕਸ ਦੀ ਲੋੜ ਹੈ ਆਪਾਂ ਐਡਵਾਂਸ ਬੈਚਸ ਵਿੱਚ ਮੈਥਮੈਟਿਕਸ ਕੁਝ ਕਵਰ ਕਰਾਂਗੇ, ਜੋ ਬੱਚੇ ਐਡਵਾਂਸ ਬੈਚਸ ਵਿੱਚ ਜੁਆਇਨ ਕਰਨਗੇ। ਆਨਲਾਈਨ, ਸੋ ਅੱਜ ਦਾ ਆਪਣਾ ਲੈਕਚਰ ਦਾ ਟੈਕਨੀਕਲ ਕੰਟੈਂਟ ਇੱਥੇ ਖਤਮ ਆ।